نؤمن بي ونتوكل عليه ونعوذ بالله من شرور أنفسنا ومن سيئات أعمالنا من يهده الله فلا مضل له ومن يضلله فلا هادي له ونشهد أن لا إله إلا الله وحده لا شريك له ونشهد أن محمدًا عبده ورسوله أما بعد فأعوذ بالله من الشيطان الرجيم بسم الله الرحمن الرحيم إنما يريد الله ليذهب عنكم الرجس أهل البيت أهل البيت ويطهركم تطهيرا صدق الله العظيم وصدق رسول النبي الكريم الأمين إن الله وملائكته يصلون على النبي يا أيها الذين آمنوا صلوا عليه وسلموا تسليما الصلاة سيدي يا رسول الله وعلى آلك وأصحابك يا سیدی یا حبیب اللہ الصلاۃ والسلام علیک یا سیدی یا رسول اللہ وعلا آلک و اصحابک یا سیدی یا حبیب اللہ الصلاۃ یا سیدی یا رسول اللہ وعلا آلک و اصحابک یا حبیب اللہ الصلاۃ والسلام علیک یا سیدی یا رسول اللہ وعلا آلک و اصحابک یا سیدی یا حبیب اللہ الصلاۃ والسلام علیک یا یا رسول اللہ وعلا آلک واصحابک یا سیدی یا حبیب اللہ ہے مصطفیٰ چین تین قرار فاطمہ ہے مصطفیٰ دا چین تین قرار فاطمہ مولا علی دشان دا سنگار فاطمہ بنت رسول پا طیب طاہرہ بنت رسول پارسا
طيبا تطهيرا شرم حيا دي ملك دي سالار فاطمة شرمو حيا دے ملک دی سالار فاطمة بیت شہید باپ نبی اور آپ طاہرہ بیت شہید باپ نبی اور آپ طاہرہ جنت دی حکمران تے مختار فاطمہ جنت دی حکمران تے مختار فاطمہ اور زہرا جدویاں آئیاں کھڑے ہو گئے حضور نو کوا تظیم یا کے پیار فاطمہ عظیم یا کے پیار فاطمہ ہے مصطفیٰ دا چین تے قرار فاطمہ اللہ جل جلالہ و اما نوالہ دی حمد و ثنا اور درود نبی اکرم شفیع معظم نور مجسم نبی محترم سید الانبیاء امام الانبیاء احمد مجتبی محمد مصطفی صلی اللہ تعالی علیہ وآلہ وسلم دی مقدس معطر بارگاہ دے اندر درود و سلام دا نذرانہ پیش کرنے تو بعد خلاق عظیم نے ارشاد فرمایا انما یرید اللہ لیذہب عنکم الرجس اہل البیت ویطہرکم تطہیرا اللہ فرما رہا ہے کہ بے شک اے میرے محبوب میں ارادہ فرما لیا ہے تیرے گھر والیاں تو ہر پلیتی نو دور کر دیتا ہے گا کچھ وانا کا دسو میں ارادہ فرما لیا ہے کہ تیرے گھر والیاں نو ہر پلیتی تو دور فرما دما اور ہر پلیتی نو تیرے گھر والیاں تو دور کر دیتا ہے نبی رحمت صلی اللہ علیہ وآلہ وسلم دے گھر والیاں دے وچوں اج جس ہستی دا ذکر خیر ہے اس ہستی نو سجیدہ تجیبہ طاہرہ ام السادات مخدومہ کائنات عالمہ عاملہ ساجدہ راکیہ مردیہ اور حضرت سیدہ فاطمہ تو زہرہ سلام اللہ علیہ وآلہ سیدہ تجیبہ طاہرہ میرے اور تہاڈے لجپال نبی صلی اللہ علیہ وآلہ وسلم دی ساریاں نالوں چھوٹی صاحبزادی آپ تو پہلے اللہ نے جتنی آپ نو صاحبزادیاں عطا فرمائیاں نے انہاں نال بھی میرے مصطفیٰ نے پیار بڑا کیتا ہے پر سجیدہ دے نال پیار کو مصطفیٰ نے وکھرا ہی کیتا ہے گا سجیدہ دے نال حضور نے وکھرا ہی پیار کیتا ہے حضور نبی اکرم صلی اللہ علیہ وآلہ وسلم نے فرمایا نا کہ فاطمہ تو
بدعتم منی فاطمہ میرے جگر دا ٹکڑا ہے گئے اچھوانا کو سبحان اللہ فاطمہ میرے جگر دا ٹکڑا ہے گئے اور پھر میرے نبی رحمت نے فرمایا کہ فاطمہ دا نا فاطمہ اس واسطے رکھے ہیں انما سمیت فاطمہ تو لئن اللہ فاطمہا ومحبیہا ان النار میرے مصطفیٰ نے فرمایا فاطمہ دا نا اسا فاطمہ اس واسطے رکھے ہیں کہ اے آپ دا جہنم تو ازاد ہے ہی ہے ومحبیہا ان النار جڑے فاطمہ نال پیار کرنگے اللہ انہوں نے جہنم تو ازاد فرما دے گا جڑے سجدہ دے نال پیار کرنگے اللہ تعالیٰ انہوں نے جہنم تو کی کرے گا ازاد فرما دے گا سجدہ طیبہ طاہرہ دی بڑی شان ہے اور پھر میرے مصطفیٰ نے فرمایا نا اِنَّا اَوَّلُ مَنْ يَدْخُلُ فِي الْجَنَّةَ فَاطِمَا حضور نے فرمایا میرے نال جنت دے وچ سب تو پہلے فاطمہ جاوے گی جنت دے وچ میرے نال سب تو پہلے کون جائے گی سجدہ فاطمہ تو زہرہ سلام اللہ علیہ اللہ تعالیٰ آپ نو بڑی شان و شوکت دے نال نوازیا ہے ساری ساری رات اللہ تعالیٰ دی بارگاہ دے وچ سجدہ کرنا رکوع کرنا اور حتیٰ کہ اتو تک ملدا ہے کہ آپ فرماندی ہوندیاں سن کہ رات چھوٹی ہے میرا سجدہ بڑا ہو جاندہ ہے گا اللہ تعالیٰ نے آپ نو بس عطا فرمایا سی اور پھر جو بھی سجدہ دے کولو کوئی کسی آکے منگیا ہے سجدہ نے اس نو عطا بھی بے مثال کیتا ہے گا بہت بڑی سخاوت دی ملکہ یہودی ایک کہہ گا سی اتھے تے سائل نے آکے دروازے تے نا انہ تے سوال کیتا سجدہ پاک دے دروازے تھے کہ میں نے کچھ عطا کرو ظاہری حالتیں سی کہ آپ دے گھر دے اندر کچھ بھی نہیں ہے گا سی لیکن آپ نے اپنی چادر حضرت سلمان فارسی نو دیتی بھی ہے چادر لے لو تے چادر لے کے اوڑا یہودی نہیں ہے گا بڑا امیر شمعون انہوں جا کے دے دو وہ ان کو گروی رکھ لے جو دو سجدہ تے انہوں پیسے دے بے گی تے چادر میں انہوں واپس کر دیں انہیں کہا ٹھیک ہے حضرت سلمان فارسی چادر چکی تو دے کول گئے نا یہودی دے کول تے او یہودی جڑا سی انہیں کہا بھی چادر کی دیئے انہیں کہا اے امام الانبیاء دی بیٹی دی ہے گی ہے دیکھو دینا سائل لوئے تے اپنی چادر گروی رکھ رہی ہیں اپنی چادر رکھ دیتی بھی سائل واپس نہ جاوے ساڑے دروازے تو سجیدہ تجیبہ طاہرہ چادر جدو دیتی تے حضرت سلمان فارسی چادر لے کے گئے تو انہوں چادر دیتی نا تو یہودی کہنے لگا یار پکی کر لے چادر سجیدہ دیئے انہیں کہا ہاں بالکل کپڑے سجیدہ دینے انہیں کہا میں آخری کتاب اچھ پڑے ایسی کہ آخر زمان نبی دی جڑی بیٹی ہوئے گی نا انہوں اپنے کپڑے رکھ کے بھی سخاوت کرنی پئی تے سخاوت ضرور کرے گی لہذا انہیں کہا ہے سلمان فارسی تو گواہ ہو جا میں اس سجدہ دے عمل دی وجہ دے نال مصطفیٰ دا کلمہ پڑھ رہا گیا حضرت عائشہ صدیقہ عتیقہ عفیفہ آپ فرما دیا نے نبی کریم صلی اللہ علیہ وسلم دے نال آپ دے گرد وچوں سب تو زیادہ جیدی مشابت سی او سجدہ سن آپ ٹر دیا انج لگ دیا سن جیویں نبی ٹر رہا ہے آپ صورت اندر نبی اندر لگ دیا سن آپ سیرت اندر نبی نبی وانگوں لگ دیا سن اسے لی شاعر کہندہ نبی کی صورت نبی کی سیرت جناب ظاہرہ تو اللہ تعالیٰ نے آپ نو صورت اندر بھی میرے مصطفیٰ دے مشابہ رکھے ہیں ویسے سیرت اندر بھی رسول اللہ علیہ السلام دے آپ مشابہ ہیں یعنی کہ حضور دی سیرت سی اگر حضور کو پیسے نہیں ہندے سان بندے دے پتران اور بھائی بندے دے پتران اگر روزہ ہی تے طبیعت بڑی خراب ہو جاندی بھئی سیرت اندر بھی آپ رسول اللہ ورگیاں لگ دیئے سان یعنی حضور دی سیرت سے کہ حضور کو پیسے نہیں بھی ہندے سان تو حضور لوگاں کو قرض لے کے بھی سائل نو عطا کر دیں دے اگر ہے کہ نہیں کی خیال ہے گا اس واسطے کہ سجدانو اللہ نے ملکہ عطا کیتا سی جس طرح لوکاں حضور دا چہرہ ویکھ کے کلمہ پڑھے اسی طرح اس یہودی نے سجدہ دی سخاوت نو ویکھ کے کلمہ مصطفیٰ دا پڑھے اللہ تعالیٰ نے آپ نو بے پناہ صلاحیتاں دے نال نوازیا سی حضرت عثمان غنی بڑے امیر آگے سن کسے نو کوئی بولے نہیں ہونا دی اللہ تعالیٰ اتنا نوازیا سی کہ ایک دن میرے اور تیرے لجپال نبی کو چلے گئے
جا کے عرض کیتی آقا میرا دل کردا میں تہاڈی دعوت کراں سبحان اللہ چوانا یا رسول اللہ میرا دل کر رہا میں تہاڈی دعوت کراں حضور نے فرمایا ٹھیک ہے کر ہن حضرت عثمان غنی نے کی کیتا کہ نبی رحمت نو دعوت دیتی بھی کھانے دی تسی میرے گھر آ جاؤ عثمان غنی دعوت دے کے گھر آ گئے جتھوں نبی رحمت چلے نا عثمان غنی ان گھر آ گئے حضور دے قدمہ دے جڑے نشان سن او گندے آ رہے نے گندے آ رہے نے گندے آ گندیاں گندیاں حضور گھر آ گئے حضور صلی اللہ علیہ وآلہ وسلم نو کھانا پیش کیتا حضور نے کھانا کھادا بڑا بہترین صحابہ بھی کھانا کھادا مزہ لیا صحابہ جدوں واپس جان لگے نا تو عثمان غنی نے عرض کیتی آقا جتنے قدم تسی چل کے آئے ہو نا ایک ایک قدم دے بدلے میں ایک ایک غلام نو آزاد فرما دیتا ہے گا تسی چل کے آئے ہو میرے گھر دے اندر مینوں بڑی خوشی ہوئی ہے کہ تسی آئے ہو میں ایک ایک غلام آزاد کر دیتا ہے گا مولا علی اس دعوت دے اندر شامل سن تو مولا علی پھر اس دعوت نو ویکھ دے رہے تے بڑا رشک پیدا ہویا کاش اللہ سانو بھی انج پیسے دیندا اسی بھی نبی دی دعوت کر دے زہر زاری حالات دے نال مولا کائنات جناب علی المرتضی اتنے امیر نہیں سن جتنے عثمان غنی امیر ہے سن مدینہ طیبہ دے اندر ہزاراں مثالاں نے جتھے نبی نو ضرورت پئی ہے پیسے دی اوتھے عثمان غنی پیش ہوئے ہیں یہ اللہ تعالی دی شان ہے اللہ وکھرا رنگ دیتا ہر صحابی نو مولا علی گھر آ گئے گھر آ کے سجدہ فاطمہ تو زہرا نے دیکھا نہ چہرے تے تو انہاں کہا علی لگدا اج چہرے دے اثر کچھ ہور طرح نے فرمایا بالکل کیا کیوں کہ اس واسطے کہ اج عثمان غنی نے دعوت کیتی ہے نبی پاک دی تے نبی پاک صلی اللہ علیہ وسلم جتنے قدم چل کے آئے نے نا ایک ایک قدم دے بدلے عثمان غنی ایک ایک غلام نو آزاد کیتا ہے گا تے کاش ساڈے کول وی پیسے ہوندے اسی بھی نبی دی دعوت کر دے تو سجدہ نے فرمایا ایسی گل نہیں جا تو نبی نو میرا پیغام دے یا تہاڈی دعوت اج ساڈے گھر رہ گئی ہے سجدہ نے فرما دیتا مولا علی پاک نے فرمایا کہ سجدہ ظاہری حالات اے وے کہ ساڈے کول اتنے پیسے نہیں اصحاب محمد بھی نال ہون خود پھر رسول اللہ دی ذات ہوئے تے پھر اسی اتنا اہتمام کتھوں کران گے تو سجدہ نے فرمایا تیرا کام علی جا کے پیغام دے دینا میرا کام اہتمام کر لینا علی پاک چلے گئے جا کے نبی رحمت نو عرض کیتی یا رسول اللہ صلی اللہ علیہ وسلم اج ساڈے گھر تہاڈی دعوت ہے گئی اچھی بات کرنا سبحان حضور فرمایا ٹھیک ہے نبی رحمت اس نو جانتے سن کے وچ معاملہ کی حضور نے فرمایا ٹھیک حضور نے صحابہ نو فرمایا بھی علی پاک کہہ رہے نے کہ تہاڈی روٹی ہے میرے حال صحابہ کہا ٹھیک ہے بھی کھانا ہی ہے اگر عثمان غنی دے گھروں ہن مولا علی دے گھروں کھا لینے بھی کھان دا کیڑا ہے دعوت ہی ہے نا صحاب محمد بھی نال چل پے مولا علی پاک بھی چل پے ہن سجدہ نے کی کیتا کہ سجدہ نے پیغام بھیجن تو بعد آپ نے اندر جا کے مصلی بچھا لیا مصلی بچھا دیتا چولہے تے ہانڈی رکھ دیتی ظاہری حالات سن بھی کچھ بھی نہیں سی آپ دے کول ہن اللہ تعالیٰ دی بارگاہ دے وچ اپنے سر نو جھکا لیا جھکا کے اللہ تعالیٰ دی بارگاہ دے اندر عریضہ پیش کیتا کہ میں تیرے نبی دی دعوت کر دیتی ہے میں دے تے کچھ نہیں سکدی تیرے نبی نو لیکن اے ہے کہ تیرے نبی کولو لے ضرور سکنی ہے حالانکہ رسول اللہ والدے محترم بھی سن تو بس آپ نے اتھے اپنا عریضہ پیش کرنا شروع کرتا مالکہ کرم فرمائی عثمان غنی جتنی میں امیر نہیں ہوں جی میں عثمان غنی امیر ہے اتنی نہیں ہاں لیکن تیرے مصطفیٰ دی بیٹی ہاں یہ میرے مالکہ ویکھی میں تیرے نبی دی بیٹی ہاں جدوں مولا علی المرتضی آپ رسول اللہ دی طرف گئے نا تے حضور نو جا کے پیغام دیتا تو نبی رحمت صلی اللہ علیہ وآلہ وسلم نے فرمایا آؤ میرے یاروں چلیے سارے یار نبی کریم صلی اللہ علیہ وآلہ وسلم دے نال چل پے جدوں سارے یار چلے اصحاب محمد چلدیا جناب علی مولا علی دا دروازہ آ گیا جدوں علی دا دروازہ آیا نبی پاک علی صلوات و سلام اندر داخل ہوئے اندر جا کے ویکھیا سجدہ عبادت کر رہی نے نبی پاک علیہ الصلوۃ والسلام نے چولہے تے پئی ہانڈی نو ویکھیا اونے وچ بہترین کھانا سی نبی رحمت صلی اللہ علیہ وسلم نے او کھانا لیا لے کے اپنے اصحاب نو کھلایا جدوں صحابہ نے کھانا کھادا صحابہ کہن لگے یا رسول اللہ بڑی بڑی روٹیاں کھادیاں نے بڑیاں بڑیاں طاقتاں کھادیاں نے پر انج دی لذت نہیں آئی اجے
ਨੀ ਗੱਲ ਉਹ ਰਸੀ ਅੰਦਰ ਸਜੀਦਾ ਤਜਬਾ ਤਾਹਿਰਾ ਇਹ ਗੱਲ ਕਰ ਰਹੀਆਂ ਨੇ ਰੱਬਾ ਮੇਰੀ ਲਾਜ ਰੱਖ ਲਵੀ ਮੈਂ ਉਸਮਾਨ ਗਨੀ ਜਿਤਨੀ ਅਮੀਰ ਨਹੀਂ ਅੱਲਾ ਦੀ ਸ਼ਾਨ ਅੱਲਾ ਫਰਮਾਇਆ ਜਬਰੀਲ ਉਰਾਇਆ ਜਾ ਅੱਜ ਨਬੀ ਦੀ ਬੇਟੀ ਅੰਦਰ ਗਿਰਿਆਦਾਰੀ ਕਰ ਰਹੀ ਹੈ ਉਹ ਦਾਵਤ ਤੂੰ ਪਰੇਸ਼ਾਨ ਹੈ ਜਾ ਕੇ ਨਬੀ ਨੂੰ ਪੈਗਾਮ ਦੇ ਦੇ ਕਿ ਉਸਮਾਨ ਗਨੀ ਨੇ ਇੱਕ ਗੁਲਾਮ ਆਜ਼ਾਦ ਕੀਤਾ ਸੀ ਜਿੱਥੋਂ ਤੁਸੀਂ ਚੱਲੇ ਹੋ ਇੱਥੋਂ ਤੱਕ ਆਉਣ ਤੱਕ ਹਰ ਕਦਮ ਦੇ ਬਦਲੇ ਇੱਕ ਇੱਕ ਹਜ਼ਾਰ ਜਨਮੀ ਜਨਮ ਤੂੰ ਆਜ਼ਾਦ ਫਰਮਾ ਦਿੱਤਾ ਹੈ ਤੂੰ ਜਬਰੀਲ ਅਮੀਨ ਨੇ ਆ ਕੇ ਕਿਹਾ ਵੀ ਯਾ ਰਸੂਲ ਅੱਲਾਹ ਸੱਲੱਲਾਹੁ ਅਲੈਹਿ ਵਸੱਲਮ ਤੁਸੀਂ ਜਿਤਨੇ ਕਦਮ ਚੱਲ ਕੇ ਆਏ ਹੋ ਤੁਹਾਡੇ ਇੱਕ ਇੱਕ ਕਦਮ ਦੇ ਬਦਲੇ ਇੱਕ ਇੱਕ ਹਜ਼ਾਰ ਮਰਦ ਅਤੇ ਇੱਕ ਇੱਕ ਹਜ਼ਾਰ ਔਰਤ ਜਹੰਨਮ ਤੋਂ ਆਜ਼ਾਦ ਫਰਮਾ ਦਿੱਤੀਆਂ ਗਈਆਂ ਤੂੰ ਸਜੀਦਾ ਦੀ ਦਾਵਤ ਵੀ ਬੇਮਿਸਾਲ ਹੈਗੇ ਸੀ ਅੱਲਾਹ ਤਾਲਾ ਨੇ ਆਪ ਨੂੰ ਉਹ ਮਲਕਾ ਅਤਾ ਕੀਤਾ ਸੀ ਕਿ ਜਿਹੜਾ ਕਾਇਨਾਤ ਅੰਦਰ ਕਿਸੇ ਵੀ ਨਬੀ ਦੀ ਬੇਟੀ ਨੂੰ ਨਹੀਂ ਮਿਲਿਆ ਗਿਆ ਉਹ ਡਾਕਟਰ ਇਕਬਾਲ ਰਹਿਮਤੁੱਲਾ ਅਲੈਹ ਫਰਮਾਉਂਦਾ ਨਾ ਮਰੀਮ ਅਜ਼ ਯਕ ਨਿਸਬਤ ਈਸਾ ਅਜ਼ੀਜ਼ ਅਜ਼ ਸਾ ਨਿਸਬਤ ਹਜ਼ਰਤ ਜ਼ਹਰਾ ਅਜ਼ੀਜ਼ ਇੱਕ ਡਾਕਟਰ ਇਕਬਾਲ ਕਹਿੰਦਾ ਹੈ ਕਿ ਹਜ਼ਰਤ ਮਰੀਮ ਸਲਾਮੁੱਲਾ ਅਲੈਹਾ ਇੱਕ ਨਿਸਬਤ ਦੀ ਵਜ੍ਹਾ ਦੇ ਨਾਲ ਫਜ਼ੀਲਤ ਦੀਆਂ ਮਾਲਕ ਨੇ ਲੇਕਿਨ ਸੱਜੀਦਾ ਨੂੰ ਤਿੰਨ ਫਜ਼ੀਲਤਾਂ ਨੇ ਇੱਕ ਤਾਂ ਹਸਨ ਹੁਸੈਨ ਦੀ ਮਾਂ ਵੇ ਦੂਸਰੀ ਮਰੇ ਮੁਸਤਫਾ ਦੀ ਬੇਟੀ ਔਰ ਤੀਸਰੀ ਮੌਲਾ ਅਲੀ ਦੀ ਸੋਜਾ ਹੈ ਗਈ ਔਰ ਫਿਰ ਇਕਬਾਲ ਕਹਿੰਦਾ ਨੂਰ ਚਸ਼ਮੇ ਰਹਿਮਤ ਅਲੀ ਆਲਮੀਨ ਆ ਇਮਾਮ ਅਵਲੀਨ ਆਖਰੀਨ ਹਲ ਅਤਾ ਮੁਰਤਜ਼ਾ ਮੁਸ਼ਕਲ ਕੁਸ਼ਾ ਸ਼ੇਰੇ ਖੁਦਾ ਬਨੂਵੇ ਆ ਤਾਜਦਾਰੇ ਹਲ ਅਤਾ ਔਰ ਫਿਰ ਇਕਬਾਲ ਕਹਿੰਦਾ ਆਇਨਾ ਰਿਸ਼ਤਾ ਹੱਕ ਜ਼ੰਜੀਰੇ ਪਾਸ ਪਾਸੇ ਫਰਮਾ ਜਨਾਬੇ ਮੁਸਤਫਾ ਅਸ ਗਰਦੇ ਤੁਰਬਤਸ਼ ਵਰਨਾ ਗਰਦ ਤੁਰਬਤੀਤ ਔਰ ਇਕਬਾਲ ਕਹਿੰਦਾ ਸਜਦਾ ਹਾ ਬਰਖਾ ਕੇ ਉਹ ਪਸ਼ੀਦ ਅਮੀ ਇਕਬਾਲ ਕਹਿੰਦਾ ਐ ਸਜੀਦਾ ਅਗਰ ਸ਼ਰੀਅਤ ਤੇ ਮੁਸਤਫਾ ਮੇਰੇ ਪਾਉਂ ਦੀ ਜ਼ੰਜੀਰ ਨਾ ਹੁੰਦੀ ਸਜਦਾ ਹਾ ਬਰਖਾ ਕੇ ਉਹ ਪਸ਼ੀਦ ਅਮੀ ਸ਼ਰੀਅਤ ਤੇ ਮੁਸਤਫਾ ਮੇਰੇ ਪਾਉਂ ਦੀ ਜ਼ੰਜੀਰ ਨਾ ਹੁੰਦੀ ਤੇ ਸਜੀਦਾ ਮੈਂ ਤੇਰੀ ਕਬਰ ਦਾ ਤਵਾਫ ਵੀ ਕਰਦਾ ਤੇ ਤੇਰੀ ਕਬਰ ਨੂੰ ਸਜਦਾ ਵੀ ਕਰਦਾ ਸਿਰਫ ਇਹ ਮੇਰੀ ਮਜਬੂਰੀ ਹੈ ਕਿ ਜਨਾਬੇ ਅਲੀ ਆ ਫਰਮਾਉਂਦੇ ਰਿਸ਼ਤਾ ਆਇਨੇ ਸ਼ਰੀਅਤ ਹੱਕ ਕਹਿੰਦੇ ਨੇ ਕਿ ਸ਼ਰੀਅਤ ਮੁਸਤਫਾ ਜਿਹੜੀ ਮੇਰੇ ਪਾਉਂ ਦਾ ਜ਼ੰਜੀਰ ਹੈ ਔਰ ਸਜੀਦਾ ਨੂੰ ਅੱਲਾ ਨੇ ਬੜਾ ਬੇਮਕਾਮ ਅਤਾ ਫਰਮਾਇਆ ਗਿਆ ਸੀ ਨਬੀ ਰਹਿਮਤ ਸੱਲੱਲਾਹੁ ਅਲੈਹਿ ਵਸੱਲਮ ਦੀ ਜ਼ਿੰਦਗੀ ਦੇ ਅੰਦਰ ਵੇਖ ਲਵੋ ਕਿ ਤੁਸੀਂ ਹਜ਼ਾਰ ਹਾਂ ਮਸਾਇਲ ਸੁਣੇ ਹੋਣਗੇ ਕਿ ਹਰ ਮਸਲੇ ਦੇ ਅੰਦਰ ਅੱਲਾ ਨੂੰ ਨਬੀ ਰਾਜ਼ੀ ਕਰਦੇ ਰਹੇ ਗਏ ਇਸੇ ਤਰ੍ਹਾਂ ਨਾ ਕੀ ਖਿਆਲ ਹੈ ਬੋਲੋ ਤੁਸੀਂ ਹਜ਼ਰਤ ਇਬਰਾਹੀਮ ਅੱਗ ਦੇ ਅੰਦਰ ਗਏ ਕਿਸ ਵਾਸਤੇ ਕਿ ਰੱਬ ਰਾਜ਼ੀ ਹੋ ਜਾਵੇ ਇਹੀ ਰਜ਼ਾ ਸੀ ਜਾਂ ਕੋਈ ਹੋਰ ਹੈਗੀ ਸੀ ਬੋਲੋ ਦੱਸੇ ਜਨਾਬੇ ਯੂਸਫ ਅਲੈਹਿ ਸਲਾਮ ਨੂੰ ਕੁਵੇਂ ਦੇ ਅੰਦਰ ਆਉਣਾ ਪਿਆ ਸਿਰਫ ਇਸ ਵਾਸਤੇ ਕਿ ਫਕਤ ਖੁਦਾ ਰਾਜ਼ੀ ਹੋ ਜਾਵੇ ਯਕੂਬ ਅਲੈਹਿ ਸਲਾਮ ਨੂੰ ਜੁਦਾਈ ਸਹਿਣੀ ਪਈ ਇਸ ਵਾਸਤੇ ਕਿ ਖੁਦਾ ਰਾਜ਼ੀ ਹੋ ਜਾਵੇ ਔਰ ਖੁਦਾ ਹਰ ਕੰਮ ਉਹ ਕੀਤਾ ਹੈਗਾ ਜਿਹਦੇ ਵਿੱਚ ਮੁਸਤਫਾ ਰਾਜ਼ੀ ਹੋ ਜਾਵੇ ਅਤੇ ਮੁਸਤਫਾ ਨੇ ਉਹ ਕੰਮ ਕੀਤਾ ਜਿਹਦੇ ਵਿੱਚ ਸੱਜੀਦਾ ਰਾਜ਼ੀ ਹੋ ਜਾਵਾਂ ਯਾਨੀ ਕਿ ਨਬੀ ਖੁਦਾ ਨੂੰ ਰਾਜ਼ੀ ਕਰਦੇ ਰਹੇ ਨੇ ਖੁਦਾ ਮੁਸਤਫਾ ਨੂੰ ਰਾਜ਼ੀ ਕਰਦਾ ਰਿਹਾ ਮੁਸਤਫਾ ਸੱਜੀਦਾ ਨੂੰ ਰਾਜ਼ੀ ਕਰਦੇ ਰਹੇ ਗਏ ਹੁਣ ਤੁਸੀਂ ਸੁਣਿਆ ਹੈਗਾ ਉਲਾਮਾ ਕੋਲੋਂ ਕਿ ਮਿਰਾਜ ਦੀ ਰਾਤੀ ਜਦੋਂ ਨਬੀ ਰਹਿਮਤ ਤਸ਼ਰੀਫ ਲੈ ਕੇ ਗਏ ਨਾ ਤੇ ਸਾਰੇ ਨਬੀ ਹਜ਼ੂਰ ਦੇ ਇਸਤਕਬਾਲ ਵਾਸਤੇ ਖੜੇ ਹੋ ਗਏ ਗਏ ਸਨ ਸੁਭਾਨ ਸਾਰੇ ਨਬੀ ਹਜ਼ੂਰ ਦੇ ਇਸਤਕਬਾਲ ਲਈ ਖੜੇ ਹੋ ਗਏ ਲੇਕਿਨ ਜਦੋਂ ਸੱਜੀਦਾ ਹਜ਼ੂਰ ਨੂੰ ਮਿਲਣ ਆਉਂਦੀਆਂ ਸਨ ਹਜ਼ੂਰ ਸੱਜੀਦਾ ਦੇ ਇਸਤਕਬਾਲ ਵਾਸਤੇ ਖੜੇ ਹੋ ਜਾਂਦੇ ਹੈਗੇ ਸਨ ਹਜ਼ੂਰ ਸਾਹਿਬਾਂ ਨੂੰ ਦੱਸਿਆ ਗਿਆ ਸੀ ਕਿ ਮੈਂ ਆਪਣੀ ਬੇਟੀ ਨਾਲ ਬੜਾ ਪਿਆਰ ਕਰਨਾ ਔਰ ਫਿਰ ਨਬੀ ਰਹਿਮਤ ਸੱਲੱਲਾਹੁ ਅਲੈਹਿ ਵਸੱਲਮਾ ਸੱਜਦਾ ਨੂੰ ਜਨਾਬੇ ਲਈ ਪਕੜ ਕੇ ਤਾਂ ਹਜ਼ੂਰ ਸੱਜਦਾ ਦੇ ਮੱਥੇ 'ਤੇ ਬੋਸਾ ਦਿੰਦੇ ਹੈਗੇ ਸਨ ਯਾਨੀ ਕਿ ਬੇਟੀ ਨੂੰ ਮੱਥੇ 'ਤੇ ਬੋਸਾ ਦੇਣਾ ਇਹ ਮੇਰੇ ਮੁਸਤਫਾ ਦੀ ਸੁਨਤ ਹੈਗੀ ਹੈ ਅੱਲਾਹ ਤਾਲਾ ਨੇ ਬੇਪਨਾਹ ਫਜ਼ਾਇਲ ਨਾਲ ਨਵਾਜ਼ਿਆ ਹਜ਼ਰਤ ਉਮੇ ਅਮਨ ਆ ਫਰਮਾਉਂਦੀਆਂ ਨੇ ਕਿ ਮੈਂ ਰੋਜ਼ਿਆਂ ਦੇ ਦਿਨ ਬੜੀ ਸਖਤ ਗਰਮੀ ਅਤੇ ਮੈਂ ਜਨਾਬੇ ਅਲੀ ਸੱਜਦਾ ਦੇ ਘਰ ਗਈ ਤੁਹਾਨੂੰ ਪਤਾ ਜਿਹੜੇ ਦਰਵਾਜ਼ਿਆਂ ਦੇ ਵਿੱਚੋਂ ਥੋੜ੍ਹੀਆਂ ਥੋੜ੍ਹੀਆਂ ਬਿੱਥਾਂ ਆਉਂਦੀਆਂ ਨੇ ਕਹਿੰਦੀਆਂ ਮੈਂ ਪਹਿਲੇ ਉੱਥੋਂ ਵੇਖਿਆ ਮੈਂ ਕਿਹਾ ਚਲੋ ਅੰਦਰ ਧਿਆਨ ਮਾਰਨੀ ਯਾਰ ਅਗਰ ਸੱਜਦਾ ਜਾਗਦੀ ਹੋਈ ਹਾਂ ਤਾਂ ਮੈਂ ਚਲੀ ਜਾਵਾਂਗੀ ਉਹ ਵੀ ਸਾਬੀਆ ਰਸੂਲ ਸੀ ਫਰਮਾਉਂਦੀਆਂ ਨੇ ਕਿ ਮੈਂ ਜਦੋਂ ਵੇਖਿਆ ਨਾ ਤਾਂ ਜਿਹੜੇ ਝੂਲੇ ਦੇ ਵਿੱਚ ਹਸਨੋ ਹੁਸੈਨ ਲੇਟੇ ਨੇ ਉਹ ਝੂਲਾ ਹਿੱਲ ਰਿਹਾ ਹੈਗਾ ਸੱਜਦਾ ਚੱਕੀ ਚਲਾ ਰਹੀਆਂ ਸਨ ਉਹ ਚੱਕੀ ਚੱਲ ਰਹੀ ਹੈਗੀ ਸੀ ਲੇਕਿਨ ਆਪ ਸੱਜਦਾ ਫਰਸ਼ ਦੇ ਉੱਤੇ ਆਰਾਮ ਫਰਮਾ ਰਹੀਆਂ ਹੈਗੀਆਂ ਸਨ ਜਿਹਨੇ ਆਪ ਸੁੱਤੀਆਂ ਸਨ ਬਿਲਕੁਲ ਕੋਈ ਹੋਸ਼ ਨਹੀਂ ਸੀ ਜ਼ਾਹਰੀ ਤੌਰ 'ਤੇ ਆਪ ਨੂੰ ਚੱਕੀ ਵੀ ਚੱਲ ਰਹੀ ਹੈ ਝੂਲਾ ਵੀ ਹਿੱਲ ਰਿਹਾ ਗਿਆ ਤੂੰ ਸੱਜਦਾ ਆਰਾਮ ਫਰਮਾ ਰਹੀਆਂ ਕਹਿੰਦੀਆਂ ਮੈਂ ਅੰਦਰ ਤਾਂ ਫਿਰ ਕੋਈ ਨਾ ਗਈ ਮੈਂ ਉੱਥੇ ਵਾਪਸ ਆ ਗਈ ਮੈਂ ਜਾ ਕੇ ਨਬੀ ਰਹਿਮਤ ਨੂੰ ਜਾ ਕੇ ਦੱਸਿਆ ਮੈਂ ਕਿਹਾ ਯਾ ਰਸੂਲ ਅੱਲਾਹ ਕੋਈ ਮਾਜਰਾ ਸਮਝ 'ਚ ਨਹੀਂ ਆਇਆ ਸੱਜਦਾ ਆਰਾਮ ਫਰਮਾ ਰਹੀਆਂ ਨੇ
झूला भी हिल रहा है, चक्की भी चल रही है, आटा भी पीस रहा है। हजूर ने फरमाया तेनू नहीं समझ आया, अर्ज की नहीं। हजूर ने फरमाया ये मेरी बेटी है, इतने अल्लाह के फरिश्ते आके ड्यूटी करते हैं। अल्लाह ने दो फरिश्तों की ड्यूटी लगाई है कि उन्हें यह ड्यूटी है कि जो सजीदा आराम कर लग जाए तो जनाब अली झूला भी हिलाना है तो चक्की भी चलाना है। ये अल्लाह तला ने अपने नबी ने बेटी जी दी सी, बेटी भी दूसरी बेटिया नालों लाजवाब है। बल्कि बाद रिवायात का तुम मुताला करो ना तो इंज मिलता है कि नबी रहमत ने फरमाया कि दो फरिश्तों की खास ड्यूटी इस वास्ते लगी है कि सजीदा के दरवाजे तो दरबानी कर, सजीदा के दरवाजे से दरबानी कर, यानी जिसनों से कहने चौकीदारा कर। अल्लाह तला की शान है कि सजीदा आप नू एक बार दावत आ गई काफरां दे घरों, काफरां दी शादी सी, उन्हें कहा जी आ जाओ। तो सजीदा ने फरमाया कि नहीं मैं नहीं जाना, एक तो साड़ी शरीयत अलग है तुहाडे नालों, ये पर्दे तो पहले की गल है, जो पर्दे दियां याद आईयां उस तो पहले वाक्य होया। एक फरमाया साड़ी शरीयत अलग है, दूसरा आपने फरमाया मैं नबी की बेटी हाँ, मैं आवारा नहीं फिर सकती है। जिस नबी का असा कलमा पढ़िया ना उस नबी की शरीयत दियां पाबंद औरतां आवारा नहीं फिर दियां गईयां। तो उन्हें कहा मैं तो फिर उस मुस्तफा की बेटी हाँ। उन्हें कहा जनाबे अली मेरा तो जनाबे अली एक वाल नंगा नहीं होंदा हैगा, तो फिर तुसी मैनूं दावत ते बुला रही हो। सजीदा ते किबला एक वाल भी सूरज ने नहीं वेख्या गा। ये अल्लाह ताला दी शान है। और रोजे माशर वाले दिन भी किबला एक रवायत इंज मिलदी आवाज आवेगी सारे जनाबे अली मर्द अपनी निगाहों नूं झुका लो, सारियां औरतां अपनी निगाहों नूं झुका लो। कहेगा की होएगा, आवाज आएगी फातिमा बिनते मुहम्मद ने गुजरना है। इन्हां दी शान ये वे कि अल्लाह ताला उन्होंने आखरत वाले दिन भी बहुत बड़ा मकाम अता फरमाया। और तुसी मुतबर रिवायात का मुताला करो ना तो सजीदा की रूह भी जी ना वो इजराइल ने कब्ज़ नहीं की। हर बंदे की रूह इजराइल कब्ज़ करता है। तुसी मुतबर रिवायात का मुताला करो तो सजीदा की रूह खुद खुदा ने अपनी कुदरत के मुताबिक सजीदा की रूह को कब्ज़ फरमाया है। बस ये अल्लाह ताला ने आपनों एजाज दिता है। बस एवं तो नहीं ना जनाबे अली मेरे मुस्तफा की फिर इतनी शान वाली बेटी हो वे। तो वह काफरां ने दावत दी, सजीदा ने फरमाया नहीं इजाजत ही नहीं है, साढ़े अंदर एक काम ही नहीं कि जनाबे अली सी गैरां की शादी जाइए। उन्हें कहा नहीं फिर भी तुम आओ। तो सजीदा ना थोड़ा जहा चेहरे के उत्ते आसार ऐसे लैके आईया कि मैनू जाना चाहिए या नहीं जाना चाहिए। तो नबी रहमत ने देख लिया, हजूर फरमाया बेटी परेशान, अर्ज की अब्बा जान परेशान नहीं, उन्हें दावत दी है तो मेरा दिल नहीं करता मैं जावा। हजूर ने फरमाया नहीं बेटी तेनू जाना चाहिए, उन्हें जी बुलाया है ये पढ़ते तो पहले दे काम ने हूँ नहीं भी तुम उठ के मरदइया जाके जफ्फे पा लो। अभी तुम इस तू दलील फड़ लेना जी नबी दी जिमें बद बखत बद अकल बैठ के एवं दुकाना तो पंगे अड़ाई रखेंगे। और कुरान चाहे तू कुरान पढ़े हो तो तेन पता हो ना कुरान की है। ये तो फिर अगले जुम्मे ना जुम्मे तो माख नहीं कुछ नहीं किसी ने इंशाला। मैं बड़ा इरादा किया तो अगले जुम्मे मौजू होएगा ना भी कुरान की आंदा तो मैं की आने। तो वह बहरहाल सजीदा ने फरमाया कि नहीं जनाबे अली मैनू एक तो मैं जावा यार रसूलल्लाह मेरे को कपड़े को नहीं, दूसरा मैं जाना नहीं चाहती। जोर ने फरमाया बेटी तू जा ते कपड़ों का इंतजाम अल्लाह कर देगा। थोड़ी देर तो बाद मेरे मुस्तफा ने एक जोड़ा लिया, लिया के हजूर ने सजीदा नू पेश फरमा दिता। सजीदा ने जोड़ा लिया, सजीदा ने पाया। हुण काफरां दी नीयत ए सी अंदर खाते के नबी दी बेटी है, ये अपने आप नू नबी भी ये कहंदे ने घराना, इन्हों का खुदा भी अलग है, इन्हों का सारा कुछ ही अलग है। अब वेखांगे ना इत्थे इन्हां कोल पैसे तो होंदे को नहीं, अज माज अल्लाह इन्हां दे कपड़े अच्छे नहीं होवनगे तो ईन करांगियां सारियां। जदों सजीदा आई ना शादी दे विच फरमांदे ने सारियां काफरा औरतां दी अखां अड्डियां रह गईयां, सजीदा दे कपड़े वर्गा कपड़ा को नहीं हैगा सी किसे। सजीदा पाक दा एडा बेहतरीन लिबास, तो सारियां परेशान हो गईयां। उन्हें कहा सजीदा ज़ाहरी हालत ते वेख तुहाडे घर दे अंदर बारह बारह दिन चूल्हा नहीं जलदा हैगा। तो उस नबी की बेटी है कि जिसने बारह बारह दिन तक रोटी का लुकमा नहीं कभी खा के वेखे, ते तेरे को इतना जरक बरक लिबास। तो उन्हें फरमाया कि यह लिबास अल्लाह ने जबरील नू दिता, जे जबरील ने मुस्तफा नू दिता तो मुस्तफा ने मैनू दे दिता है। जिन्हों का लिबास ही किबला जन्नत दे विचों मेरा खुदा भेज रहा है, उन्हों का मुकाबला कौन करेगा? फिर उन्होंने किस चीज़ की कमी हो सकती है? उन्होंने तो अल्लाह ने नवाजिया ही बेपना है। ये तो करबला का मौका या जड़ा बारह बारह दिन सजीदा के घर के अंदर रोटी ना पकना, ये बस एक निजामे कुदरत सी मेरे मालिक का। ये अंदर कोई यही तरद्दुद वाली गल नहीं या किसी का कोई सोचने वाला मसला नहीं भी नबी की बेटी हो तो बारह बारह दिन भुखी रहे, ये ज़ाहरी हालत सी उन्हां दी। वरना तो जनाब अली अल्लाह तला ने खजानिया की जी चाबियां सब तो मेरे मुस्तफा के हाथ के अंदर दे दी।
ਤੇ ਫਿਰ ਉਸ ਨਬੀ ਦੀ ਬੇਟੀ ਹੋਵੇ ਤੇ ਫਿਰ ਨਬੀ ਨੂੰ ਸਾਰਿਆਂ ਨਾਲੋਂ ਪਿਆਰੀ ਵੀ ਹੋਵੇ ਤੇ ਜਦੋਂ ਆਇਤ ਨਾਜ਼ਲ ਹੋਈ ਨਾ ਇਮਿਨ ਕੁਮਿਲਾ ਵਾਰੀ ਦੁਆ ਕਾਨਾ ਅਲਾ ਰੱਬੀ ਕਾ ਹਤਮਾ ਮਕਦੀਆ ਇਹ ਆਇਤਾਂ ਦੋ ਨਾਜ਼ਲ ਹੋਈਆਂ ਤੇ ਇਹਨਾਂ ਦਾ ਤਰਜਮਾ ਇਹ ਸੀ ਕਿ ਅੱਲਾਹ ਤਾਲਾ ਮੈਂ ਮਫਹੂਮ ਤੁਹਾਨੂੰ ਦੱਸ ਦੇਣਾ ਆਖਰਤ ਵਾਲ ਜਿਹੜੇ ਬੜਾ ਮੁਸ਼ਕਲ ਮੰਜ਼ਰ ਹੋਏਗਾ ਕਿ ਪੁਲ ਸਿਰਾਤ ਤੋਂ ਗੁਜ਼ਰ ਕੇ ਜਾਣਾ ਤੇ ਉਮਤ ਦਾ ਕੱਟ ਕੱਟ ਕੇ ਜਹਨਮ ਦੇ ਵਿੱਚ ਗਿਰਨਾ ਇਹ ਆਯਾਤ ਸਨ ਇਹਨਾਂ ਦਾ ਮਫਹੂਮ ਇਹ ਕਿ ਨਬੀ ਰਹਿਮਤ ਨੂੰ ਜਹਨਮ ਦੇ ਖੌਫ ਨੇ ਜਿਹਨੂੰ ਅਸੀਂ ਕਹਿੰਦੇ ਨਾ ਪਰੇਸ਼ਾਨ ਕਰ ਦਿੱਤਾ ਸਤਾਨਾ ਵੀ ਥੋੜ੍ਹਾ ਜਿਹਾ ਹੋਰ ਅਜੀਬ ਲਫ਼ਜ਼ ਹੈ ਪਰੇਸ਼ਾਨ ਕੀਤਾ ਤੋ ਨਬੀ ਰਹਿਮਤ ਆਪਣੀ ਉਮਤ ਦੇ ਗਮ ਦੇ ਅੰਦਰ ਪਰੇਸ਼ਾਨ ਹੋ ਗਏ ਕਿ ਯਾਰ ਕੀ ਬਣੇਗਾ ਮੇਰੀ ਉਮਤ ਦਾ ਜ਼ਾਹਿਰ ਹੈ ਉਮਤ ਦੀਆਂ ਕੁਰਕੂਤਾਂ ਹੀ ਇੰਜ ਦੀਆਂ ਨੇ ਇਹਦੇ 'ਚ ਕਿਹੜੀ ਮਤਲਬ ਮੈਂ ਤਾਂ ਤੁਹਾਨੂੰ ਹਜ਼ਾਰ ਵਾਰ ਦਿੰਦਾ ਮੌਲਵੀਆਂ ਦੀਆਂ ਕੁਰਕੂਤਾਂ ਠੀਕ ਨੇ ਨਾ ਹੁਣ ਪੀਰਾਂ ਦੀਆਂ ਠੀਕ ਨੇ ਨਾ ਤੁਹਾਡੀਆਂ ਠੀਕ ਨੇ ਬਈ ਮਾਮਲਾ ਹੀ ਕੁਝ ਇੰਜ ਦੇ ਬਣ ਗਏ ਤੋ ਨਬੀ ਰਹਿਮਤ ਥੋੜ੍ਹਾ ਜਿਹਾ ਪਰੇਸ਼ਾਨ ਹੋ ਗਏ ਹੱਤਾ ਕਿ ਹਜ਼ੂਰ ਨੇ ਮਦੀਨਾ ਤਜਰਬਾ ਛੋੜ ਦਿੱਤਾ ਹਜ਼ੂਰ ਮਦੀਨੇ ਨਹੀਂ ਰਹਿੰਦੇ ਹਜ਼ੂਰ ਇੱਕ ਜੰਗਲ ਦੇ ਅੰਦਰ ਚਲੇ ਗਏ ਇੱਕ ਪਹਾੜ ਦੇ ਅੰਦਰ ਨਬੀ ਰਹਿਮਤ 3 ਦਿਨ ਰੁਕੇ ਰਹੇ ਕਿਤਨੇ ਦਿਨ ਬੋਲੋ ਤੁਸੀਂ ਕਿਤਨੇ ਦਿਨ ਕਿਸ ਦੇ ਗਮ ਅੰਦਰ ਵੀ ਹਜ਼ੂਰ ਨੂੰ ਰੋਟੀ ਨਹੀਂ ਮਿਲ ਰਹੀ ਸੀ ਜਾਂ ਉਮਤ ਦੇ ਗਮ ਦੇ ਅੰਦਰ ਤਾਂ ਉਮਤ ਹੁਣ ਕੀ ਕਿਹੜੇ ਕਰਕੂਤਾਂ ਕਰ ਰਹੀ ਉਮਤ ਬਜਾਏ ਨਬੀ ਵੱਲ ਜਾਣ ਦੇ ਉਲਟਾ ਨਬੀ ਨੂੰ ਤਰੱਕੜੀ 'ਚ ਰੱਖ ਕੇ ਤੋਲਣ ਲੱਗ ਪਈ ਵੀ ਮੇਰੀ ਅਕਲ ਦੇ ਮੁਤਾਬਕ ਇਹ ਹੋਣਾ ਚਾਹੀਏ ਤਾਂ ਦੀਨ ਇੰਝ ਨਹੀਂ ਕਰਦਾ ਦੀਨ ਇੰਝ ਨਹੀਂ ਕਰਦਾ ਤੂੰ ਦੀਨ ਦਾ ਮਾਮਾ ਲੱਗਣਾ ਹੈਗਾ ਤੈਨੂੰ ਕੀ ਪਤਾ ਦੀਨ ਕੀ ਕਰਦਾ ਹੈਗਾ ਤੈਨੂੰ ਕੀ ਪਤਾ ਵੀ ਦੀਨ ਕੀ ਚੀਜ਼ ਹੈਗੀ ਤੈਨੂੰ ਕੀ ਪਤਾ ਹੈਗਾ ਕਿ ਦੀਨ ਨੂੰ ਤੋਲਣ ਵਾਸਤੇ ਤਾਂ ਰਸੂਲੁੱਲਾਹ ਅਲੈਹਿ ਸਲਾਮ ਆਪਣੀ ਜਨਾਬੀ ਦੀ ਕੰਢ ਮੁਬਾਰਕ ਦੇ ਉੱਤੇ ਮਿੱਟੀ ਦੇ ਟੋਕਰੇ ਚੁੱਕੇ ਹੈਗੇ ਨੇ ਤੂੰ ਤਾਂ ਬਸ ਮੌਲਵੀਆਂ ਅਤੇ ਪੀਰਾਂ ਕੋਲ ਬਸ ਇਹ ਹੀ ਸੁਣਿਆ ਹੈਗਾ ਕਿ ਹਜ਼ੂਰ ਨੂੰ ਕੰਢੇ ਵੱਜੇ ਤਾਂ ਹਜ਼ੂਰ ਨੂੰ ਜਨਾਬ ਅਲੀ ਖੂਨ ਨਿਕਲਿਆ ਹਜ਼ੂਰ ਦਾ ਅਤੇ ਨਬੀ ਰਹਿਮਤ ਦੀ ਕੰਢ ਮੁਬਾਰਕ ਉੱਤੇ ਉਜੜੀ ਇਹੀ ਤੇਰੀ ਸੋਚ ਹੀ ਇੱਥੋਂ ਤੱਕ ਰਹੀ ਹੈਗੀ ਤੈਨੂੰ ਅੱਗੇ ਕਿਸੇ ਦੱਸੇ ਹੀ ਨਹੀਂ ਕਿ ਨਬੀ ਦਾ ਮੁਕਾਮ ਕੀ ਹੈ ਵਰਨਾ ਜੇ ਤੂੰ ਉਸ਼ਾਕ ਕੋਲੋਂ ਪੁੱਛਣਾ ਨਾ ਤੂੰ ਫਰਮਾਉਂਦੇ ਨੇ ਕਿ ਤੈਨੂੰ ਨਬੀ ਬੱਕਰੀਆਂ ਦੇ ਪਿੱਛੇ ਨਜ਼ਰ ਆਉਂਦਾ ਤੈਨੂੰ ਅਰਸ਼ ਅਤੇ ਸਿਦਰਤੁਲ ਮੁੰਤਹਾ ਦੇ ਉੱਤੇ ਜਬਰੀਲ ਦੇ ਅੱਗੇ ਨਜ਼ਰ ਨਹੀਂ ਆਉਂਦਾ ਹੈਗਾ ਉੱਥੇ ਤੈਨੂੰ ਨਬੀ ਨਹੀਂ ਨਜ਼ਰ ਆਉਂਦਾ ਹੈਗਾ ਕਿ ਜੀ ਜਦੋਂ ਸਾਰੇ ਰਸਤੇ ਮੁੱਕ ਗਏ ਜਬਰੀਲ ਵੀ ਉੱਥੇ ਕਹਿਤਾ ਉਹਨੇ ਕਿਹਾ ਜੀ ਮੇਰੇ ਤਾਂ ਪੜ ਸੜ ਜਾਣਗੇ ਚਲੋ ਨਬੀ ਦੇ ਬਾਰੇ ਤਾਂ ਤੇਰਾ ਇਹ ਖਿਆਲ ਹੈ ਮਾਜ਼ ਅੱਲਾ ਕਿ ਨਬੀ ਬਸ਼ਰ ਹੈ ਸਾਡਾ ਤਾਂ ਇਹ ਨਜ਼ਰੀਆ ਅਲੇ ਸੁਨਤ ਦਾ ਅਸੀਂ ਕਹਿੰਦੇ ਹਾਂ ਕਿ ਉਹ ਬਸ਼ਰ ਵੀ ਲਾਜਵਾਬ ਹੈ ਉਹਨਾਂ ਵਰਗਾ ਬਸ਼ਰਾਂ 'ਚ ਵੀ ਤਾਂ ਕੋਈ ਵਿਖਾਓ ਨਾ ਵੀ ਉਹ ਕੂਵੇਂ ਦੇ ਵਿੱਚ ਥੁੱਕ ਮੁਬਾਰਕ ਡਾਲਣ ਰੱਬ ਖਾਰੀ ਕੂਵਾਂ ਮਿੱਠਾ ਕਰ ਦਿੰਦਾ ਹੈਗਾ ਜਨਾਬੇ ਅਲੀ ਉਹ ਆਪਣੀਆਂ ਉਂਗਲੀਆਂ ਨੂੰ ਜਨਾਬੇ ਅਲੀ ਪਿਆਲੇ ਦੇ ਵਿੱਚ ਰੱਖਣ ਮੇਰੇ ਮੁਸਤਫਾ ਰੱਬ ਉਂਗਲੀਆਂ ਵਿੱਚੋਂ ਪਾਣੀ ਦੇ ਚਸ਼ਮੇ ਜਾਰੀ ਫਰਮਾ ਦਿੰਦਾ ਹੈਗਾ ਤੂੰ ਬਸ਼ਰ ਵੀ ਤਾਂ ਕੋਈ ਉਹਨਾਂ ਵਰਗਾ ਲਿਆ ਨਾ ਉਹ ਤਾਂ ਜਨਾਬੇ ਅਲੀ ਪੰਗੂੜੇ ਦੇ ਵਿੱਚ ਨਬੀ ਰਹਿਮਤ ਖੇਲਣ ਨਾ ਤਾਂ ਹਜ਼ੂਰ ਨੂੰ ਤਾਂ ਖੇਲਣ ਵਾਸਤੇ ਟਰਾਲੀ ਟਰੈਕਟਰ ਨਹੀਂ ਚਾਹੀਦਾ 15-20 ਰੁਪਈਆਂ ਵਾਲਾ ਤਾਂ ਜਨਾਬੇ ਉਹ ਛਣਕਣਾ ਨਹੀਂ ਨਬੀ ਰਹਿਮਤ ਸੱਲ ਸਲਮਾ ਦਾ ਤਾਂ ਖਲੌਣਾ ਵੀ ਰੱਬ ਨੇ ਚੰਨ ਬਣਾਇਆ ਹੈਗਾ ਸੀ ਅਤੇ ਤੇਰੇ ਬੱਚਿਆਂ ਦਾ ਤਾਲਮ ਇਹ ਵੇਖੋ 10 ਰੁਪਈਆਂ ਦੇ ਖਲੌਣੇ ਤਾਂ ਖੇਡ ਸਕ ਤੂੰ ਉਹਨਾਂ ਵਰਗਾ ਬਸ਼ਰ ਵੀ ਤਾਂ ਵਖਾ ਨਾ ਅਤੇ ਜੇ ਉਹ ਛੋਟੇ ਜਿਹੇ ਹੋਵਨ ਨਬੀ ਰਹਿਮਤ 2 ਸਾਲ ਦੇ ਤਾਂ ਹਜ਼ੂਰ ਜੰਗਲ 'ਚ ਜਾਵਣ ਅਤੇ ਸ਼ੇਰ ਵੀ ਆ ਕੇ ਕਦਮਾਂ ਵਿੱਚ ਬਵੇ ਤੂੰ ਕਵੇ ਜੀ ਯਾਰ ਰਸੂਲੁੱਲਾਹ ਸਿਰਫ ਤੁਹਾਨੂੰ ਵੇਖਣ ਵਾਸਤੇ ਆਇਆ ਹੈਗਾ ਵਾਂ ਤੂੰ ਕੋਈ ਬਸ਼ਰ ਵੀ ਤਾਂ ਉਹਨਾਂ ਵਰਗਾ ਲੱਭ ਕੇ ਵਿਖਾ ਨਾ ਵੀ ਬਸ਼ਰ ਵੀ ਕੋਈ ਐਸਾ ਬਸ਼ਰ ਹੈ ਕਾਇਨਾਤ ਅੰਦਰ ਜਿਹੜਾ ਨਬੀ ਵਰਗਾ ਹੋਵੇ ਤੂੰ ਬਹਰਹਾਲ ਕਿੱਸਾ ਮੁਖਤਸਰ ਜਦੋਂ ਇਹ ਆਯਾਤ ਆਈਆਂ ਨਬੀ ਰਹਿਮਤ ਨੂੰ ਥੋੜ੍ਹੀ ਜਿਹੀ ਪਰੇਸ਼ਾਨੀ ਹੋਈ ਹਜ਼ੂਰ 3 ਦਿਨ ਤਾਂ ਗਾਰਾਂ ਦੇ ਅੰਦਰ ਰੋਂਦੇ ਰਹੇ ਸਦੀਕ ਅਕਬਰ ਆ ਗਏ ਸਦੀਕ ਅਕਬਰ ਨੇ ਅਰਜ਼ ਕੀਤੀ ਯਾਰ ਰਸੂਲੁੱਲਾਹ ਨਾ ਰੋਵੋ ਮੈਂ ਤੁਹਾਨੂੰ ਚੁੱਪ ਕਰਾ ਰਿਹਾ ਹਜ਼ੂਰ ਨਾ ਚੁੱਪ ਕੀਤੇ ਉਮਰ ਪਾਕ ਆ ਗਏ ਹਜ਼ਰਤ ਸਲਮਾਨ ਫਾਰਸੀ ਆ ਗਏ ਸਾਰੇ ਹੁਣ ਸਾਹਬਾ ਉੱਥੇ ਜੰਮੇ ਗਫੀਰ ਲੱਗ ਗਿਆ ਹੁਣ ਹਜ਼ਰਤ ਅਬੂ ਬਕਰ ਸਦੀਕ ਉੱਠੇ ਤਾਂ ਉਹਨਾਂ ਕਿ ਯਾਰ ਰਸੂਲੁੱਲਾਹ ਜਦੋਂ ਦੇ ਤੁਸੀਂ ਰੋ ਰਹੇ ਹੋ ਨਾ ਮਦੀਨੇ ਦੀਆਂ ਰੌਣਕਾਂ ਸਾਰੀਆਂ ਖਤਮ ਹੋ ਗਈਆਂ ਤੁਸੀਂ ਰੋ ਰਹੇ ਹੋ ਮਦੀਨੇ ਦੀਆਂ ਰੌਣਕਾਂ ਹੀ ਖਤਮ ਹੋ ਗਈਆਂ ਯਾਨੀ ਕਿ ਮਦੀਨੇ ਦੀ ਰੌਣਕ ਮੇਰੇ ਮੁਸਤਫਾ ਦੀ ਵਜ੍ਹਾ ਦੇ ਨਾਲ ਹੈ ਗਈ ਸੀ ਕੀ ਖਿਆਲ ਉਚਵਾਨਕ ਉਹ ਸੁਭਾਨ ਅੱਲਾ ਅਤੇ ਸਾਡੀ ਤਾਂ ਰੌਣਕ ਜਨਾਬੇ ਲਈ ਚਾਚੇ ਤਾਬਲਾ ਖਾਨ ਦੇ ਨਾਲ ਲੱਗੀ ਸਾਡਾ ਤੁਹਾਨੂੰ ਦੇਰ ਮਜਮਾ ਹੀ ਨਹੀਂ ਸੱਜਦਾ ਜਿੰਨੀ ਦੇਰ ਕੰਜਰਾਂ ਦਾ ਵਿੱਚ ਜ਼ਿਕਰ ਨਾ ਹੋਵੇ ਹਜ਼ੂਰ ਦੀ ਵਜ੍ਹਾ ਦੇ ਨਾਲ ਮਦੀਨੇ 'ਚ ਰੌਣਕ ਸੀ ਤਾਂ ਹਜ਼ੂਰ ਦੇ ਜਾਣ ਤੋਂ ਬਾਅਦ ਰੌਣਕ ਮਦੀਨੇ 'ਚ ਖਤਮ ਹੋ ਗਈ ਸੀ ਸਹਾਬਾ ਦੀ ਜਿਹੜੀ ਰੌਣਕ ਸੀ ਤੋ ਬਹਰਹਾਲ ਸਿੱਦੀਕ ਅਕਬਰ ਨੇ ਅਰਜ਼ ਕੀਤੀ ਯਾਰ ਰਸੂਲੁੱਲਾਹ ਰੌਣਕ ਖਤਮ ਹੋ ਗਈ ਹੈ 3 ਦਿਨ ਹੋ ਗਏ ਨੇ ਹਰ ਪਾਸੇ ਰੋਂਦੀਆਂ ਆਵਾਜ਼ਾਂ ਆ ਰਹੀਆਂ ਨੇ ਸਹਾਬਾ ਵੀ ਰੋ ਰਹੇ ਨੇ ਯਾਰ ਰਸੂਲੁੱਲਾਹ ਨਾ ਰੋਵੋ ਨਬੀ ਰਹਿਮਤ ਸੱਲੱਲਾਹੁ ਅਲੈਹਿ ਵਸੱਲਮ ਨੇ ਫਰਮਾਇਆ ਕਿ ਸਦੀਕ ਸੱਲੱਲਾਹੁ ਅਲੈਹਿ ਵਸੱਲਮ ਔਰ ਰਜ਼ੀ ਅੱਲਾਹ ਤਾਲਾ ਮੈਨੂੰ ਆਪਣੀ ਉਮਤ ਦਾ ਬੜਾ ਕੰਮ ਹੈ ਮੇਰੀ ਉਮਤ ਜਿਹੜੀਆਂ ਕਰਕੂਤਾਂ ਕਰ ਰਹੀ ਹੈ ਨਾ ਮੈਨੂੰ ਇਹਨਾਂ ਦਾ ਬੜਾ ਖੌਫ ਹੈ ਇਹਨਾਂ ਦਾ ਕੀ ਬਣੇਗਾ ਇਹ ਤਾਂ ਕਿਸੇ ਕੰਮ ਦੇ ਨਹੀਂ ਰਹੇ ਤੋ ਬਹਰਹਾਲ ਹਜ਼ੂਰ ਦਾ ਰੋਣਾ ਅੱਗੇ ਨਾਲੋਂ ਵੱਧ ਗਿਆ ਹੁਣ ਸਲਮਾਨੇ ਫਾਰਸੀ ਜਿਹੜੇ ਸਨ ਨਾ ਉਹਨਾਂ ਮਸ਼ਵਰਾ ਦਿੱਤਾ ਉਹਨਾਂ ਕਿਹਾ ਗੱਲ ਇਹ ਵੇ ਅਗਰ ਨਬੀ ਪਾਕ ਨੂੰ ਚੁੱਪ ਕਰਾਉਣਾ ਜੇ ਨਾ ਫਿਰ ਇੱਕ ਹੀ ਹੱਲ ਹੈ ਉਹਨਾਂ ਕਿਹਾ ਜੀ ਕੀ ਉਹਨਾਂ ਕਿਹਾ ਸਜੀਦਾ ਨੂੰ ਬੁਲਾ ਲਵੋ ਸਜੀਦਾ ਨੂੰ ਕੀ ਕਰੋ ਬੁਲਾ ਲਵੋ ਤਾਂ ਹਜ਼ੂਰ ਚੁੱਪ ਕਰ ਜਾਣਗੇ ਹੁਣ ਸਿੱਦੀਕ ਅਕਬਰ ਨੇ ਫਰਮਾਇਆ ਉਹਨੇ ਕਿਹਾ ਜੀ ਗੱਲ ਇਹ ਵੇ ਕਿ ਸਾਡੇ ਕੋਲ ਤਾਂ ਹਿੰਮਤ ਨਹੀਂ ਕਿ ਅਸੀਂ ਸਜੀਦਾ ਦੇ ਦਰਵਾਜ਼ੇ 'ਤੇ ਜਾਈਏ
ਉਮਰ ਨੇ ਕਹਾ ਜੀ ਮੇਰੇ ਕੋਲ ਵੀ ਨਹੀਂ, ਤੁਸੀਂ ਜਾ ਸਕਦੇ ਹੋ ਕਿਉਂਕਿ ਅੱਗੇ ਪਿੱਛੇ ਵੀ ਤੁਹਾਨੂੰ ਹੀ ਜਾਣਾ ਪੈਂਦਾ ਹੈਗਾ। ਹਜ਼ਰਤ ਸਲਮਾਨ ਫਾਰਸੀ ਉੱਠੇ ਤੇ ਉਹ ਜਾ ਕੇ ਸਜੀਦਾ ਦੇ ਦਰਵਾਜ਼ੇ ਤੇ ਦਸਤਕ ਦਿੱਤੀ, ਸਾਈਡ ਤੇ ਹੋ ਕੇ ਖੜੇ ਹੋ ਗਏ, ਅਰਜ਼ ਕੀਤੀ ਜਨਾਬੇ ਅਲੀ ਸਜੀਦਾ ਤਜਬਾ ਤਾਹਿਰਾ ਸਾਜਿਦਾ ਆਲਮਿਲਾ ਆਲਿਮਾ ਕਿ ਆਓ ਨਬੀ ਰਹਿਮਤ ਰੋ ਰਹੇ ਨੇ। ਹੁਣ ਜਦੋਂ ਸਜੀਦਾ ਚੱਲੀਆਂ ਨਾ ਆਪਣੇ ਦਰਵਾਜ਼ੇ ਤੋਂ, ਜਦੋਂ ਨਬੀ ਪਾਕ ਰੋ ਰਹੇ ਸਨ ਗਾਰ ਦੇ ਅੰਦਰ, ਜਦੋਂ ਨਬੀ ਰਹਿਮਤ ਦੇ ਕੰਨਾਂ ਮੁਬਾਰਕ ਦੇ ਅੰਦਰ ਸਜੀਦਾ ਦੇ ਕਦਮਾਂ ਦੀ ਆਵਾਜ਼ ਆਈ, ਮੇਰੇ ਮੁਸਤਫਾ ਨੇ ਸਰ ਨੂੰ ਉਠਾ ਲਿਆ, ਹਜ਼ੂਰ ਨੇ ਸਰ ਉਠਾ ਲਿਆ। ਜਦੋਂ ਸਰ ਉਠਾਇਆ ਨਾ ਤੇ ਸਜੀਦਾ ਆ ਗਈਆਂ, ਸਜੀਦਾ ਨੇ ਵੀ ਵੇਖ ਕੇ ਹਜ਼ੂਰ ਨੂੰ ਰੋਣਾ ਸ਼ੁਰੂ ਕਰਤਾ। ਹਜ਼ੂਰ ਨੇ ਫਰਮਾਇਆ ਸਦੀਕ ਅਕਬਰ ਕੀ ਕੀਤਾ ਜੇ ਮੇਰੀ ਬੇਟੀ ਨੂੰ ਰੁਲਾ ਦਿੱਤਾ ਜੇ, ਅਰਜ਼ ਕੀਤੀ ਆਕਾ ਅਸਾਂ ਨਹੀਂ ਰੁਲਾਇਆ ਗਾ, ਇਹ ਤਾਂ ਤੁਹਾਨੂੰ ਵੇਖ ਕੇ ਰੋ ਪਈਆਂ ਨੇ। ਹਜ਼ੂਰ ਨੇ ਫਰਮਾਇਆ ਸਜੀਦਾ ਤੇਰੇ ਕੋ ਰੋਣ ਦੀ ਵਜ੍ਹਾ, ਅਰਜ਼ ਕੀਤੀ ਅੱਬਾ ਜਾਨ 3 ਦਿਨਾਂ ਤੋਂ ਤੇ ਤੁਸੀਂ ਰੋ ਰਹੇ ਹੈਗੇ, ਅਸੀਂ ਨਾ ਰੋਈਏ ਤਾਂ ਕੀ ਕਰੀਏ, ਹਜ਼ੂਰ ਰੌਣਕਾਂ ਖਤਮ ਹੋ ਗਈਆਂ ਨੇ। ਮੇਰੇ ਨਬੀ ਨੇ ਫਰਮਾਇਆ ਮੇਰੀ ਉਮਤ ਦਾ ਗਮ ਖਾ ਰਿਹਾ ਗਾ, ਮੇਰੀ ਉਮਤ ਜਿਹੜੀ ਹੈ ਨਾ ਇਹ ਬੜੀਆਂ ਬੜੀਆਂ ਚਾਲਾਂ ਚੱਲੇਗੀ, ਆ ਕੇ ਧੋਖਾ ਫਰੇਬ ਮਕਰ ਤੇ ਇੰਝ ਸਮਝਣਗੇ ਜਿਵੇਂ ਹੱਜ ਕਰਨ ਜਾਣਾ ਹੈਗਾ ਇਹਨਾਂ ਉਮਤ ਨੇ, ਝੂਠ ਬੋਲਣਾ ਤੇ ਇਸ ਉਮਤ ਦੇ ਪੇਸ਼ੇ 'ਚ ਇੰਝ ਜਿਵੇਂ ਅੱਜ ਅਕਬਰ ਦਾ ਸਵਾਬ ਹੁੰਦਾ ਹੈਗਾ, ਬੰਦੇ ਦੀ ਜ਼ੁਬਾਨ ਖੁੱਲਦੀ ਨਹੀਂ ਝੂਠ ਪਹਿਲੇ ਬੋਲ ਦਿੰਦਾ ਹੈਗਾ, ਜਾਂ ਕਿਸੇ ਦੀ ਜ਼ੁਬਾਨ ਖੁੱਲੇਗੀ ਉਹ ਗਾਲਾਂ ਕੱਢਣ ਲੱਗ ਪਏਗਾ, ਜਾਂ ਕਿਸੇ ਦਾ ਹੱਥ ਉੱਠੇਗਾ ਉਹ ਕਿਸੇ ਗਰੀਬ ਨੂੰ ਮਾਰਨਾ ਸ਼ੁਰੂ ਕਰ ਦੇਵੇਗਾ, ਜੇ ਜਨਾਬੇ ਅਲੀ ਉਹਦੇ ਕੋਲ ਗੱਡੀ ਹੈ ਤਾਂ ਰੋਡ ਤੋਂ ਇੰਝ ਲੰਘੇਗਾ ਜਿਵੇਂ ਪਿਓ ਦੀ ਸੜਕ ਬਣਾ ਕੇ ਤੁਰ ਰਿਹਾ। ਮਤਲਬ ਇਹ ਕਿ ਪਰੇਸ਼ਾਨੀ ਪਰੇਸ਼ਾਨੀ ਹੈ, ਤੁਸੀਂ ਹਕੀਕਤ 'ਚ ਤੁਸੀਂ ਇੱਕ ਮੁਸਲਮਾਨੀ ਤਰੀਕੇ ਤੋਂ ਹਟ ਕੇ ਵੇਖੋ ਨਾ ਤਾਂ ਮੇਰਾ ਖਿਆਲ ਹੈ ਸਾਡੇ ਤੋਂ ਬਦਤਰ ਇਨਸਾਨ ਕੋਈ ਨਹੀਂ ਹੋਵੇ। ਆਪਣਾ ਕਲਮਾ ਕੱਢ ਕੇ ਅਸੀਂ ਬਾਹਰ ਰੱਖ ਦਈਏ ਨਾ, ਅਬ ਇਹ ਮਿਸਾਲ ਤੌਰ 'ਤੇ ਵੀ ਯਾਰ ਅਸੀਂ ਮੁਸਲਮਾਨ ਹਾਂ, ਇੱਕ ਇਹ ਹੀ ਫਜ਼ੀਲਤ ਸਾਡੇ ਕੋਲ ਬੱਚੀ ਹੈ, ਬਾਕੀ ਕੰਮ ਕੋਈ ਨਹੀਂ ਬੰਦੇ ਦੇ ਪੁੱਤਰਾਂ ਨਾਲ, ਨਾ ਸਾਡੇ ਕੋਲ ਨਾ ਤੁਹਾਡੇ ਕੋਲ ਹੈਗਾ, ਜੇ ਗਲਤ ਹੈ ਤਾਂ ਮੈਨੂੰ ਦੱਸੋ, ਮੈਂ ਤੁਹਾਨੂੰ ਕਿੱਥੇ ਕਿੱਥੇ ਤੁਹਾਨੂੰ ਦੱਸਾਂਗਾ। ਸੜਕ 'ਤੇ ਗਰੀਬ ਆਦਮੀ ਖਲੋਤਾ ਹੈਗਾ, ਚਿੱਕੜ ਵੇਖੇਗਾ ਵੀ ਡਰਾਈਵਰ ਚਿੱਕੜ, ਉੱਥੋਂ ਇੰਝ ਗੱਡੀ ਲਗਾਏਗਾ ਜਿਵੇਂ ਅੱਬੇ ਨੇ ਰਾਤੀ ਬਣਵਾ ਕੇ ਦਿੱਤੀ ਸੜਕ 'ਤੇ ਸ੍ਰੀ ਮਲਕੀਏ 'ਤੇ ਚਾਹ ਦੇ, ਗਰੀਬ ਦੀ ਜਨਾਬੇਰੀ ਰੇੜੀ ਨਹੀਂ ਲੱਗਣ ਦਿੱਤੀ ਜਾਏਗੀ, ਉਸ ਗਰੀਬ ਨੂੰ ਰੋਜ਼ੀ ਨਹੀਂ ਕਮਾਉਣ ਦਿੱਤੀ ਜਾਏਗੀ। ਇੱਕ ਵੈਸੇ ਬਲਾ ਹੋ ਗਿਆ ਜਨਾਬੇਰੀ, ਜੁੰਮੇ ਹਫ਼ਤੇ ਦਾ ਵੈਸੇ ਲਾਕਡਾਊਨ ਆ ਗਿਆ, ਇਸ ਵਾਸਤੇ ਸਾਰੀਆਂ ਪਰੇਸ਼ਾਨੀਆਂ ਇਸ ਗਰੀਬ ਵਾਸਤੇ ਹੀ ਨੇ। ਪਰ ਤੁਸੀਂ ਨਾ ਪਰੇਸ਼ਾਨ ਹੋਇਆ ਕਰੋ, ਜੇਕਰ ਤੁਸੀਂ ਗਰੀਬ ਹੋ ਤਾਂ ਮੇਰੇ ਮੁਸਤਫਾ ਵੀ ਤਾਂ ਤੁਹਾਡੇ ਨਾਲ ਹੀ ਹੈਗੇ ਨੇ ਨਾ, ਹਜ਼ੂਰ ਵੀ ਤਾਂ ਤੁਹਾਡੇ ਨਾਲ ਹੀ ਨੇ ਨਾ, ਕਿਉਂ ਤੁਸੀਂ ਪਰੇਸ਼ਾਨ ਹੁੰਦੇ ਹੋ। ਜਦੋਂ ਮਾਲੇ ਗਨੀਮਤ ਵੰਡੀ ਗਈ ਨਾ ਇੱਕ ਮੌਕੇ 'ਤੇ, ਅਤੇ ਨਬੀ ਰਹਿਮਤ ਨੇ ਮੁਹਾਜਰੀਨ ਨੂੰ 100-100 ਘੋੜੇ ਦਿੱਤੇ, 100-100 ਊਂਟ ਦਿੱਤੇ, ਬੜਾ ਬੜਾ ਕੁਝ ਨਵਾਜ਼ਿਆ ਹਜ਼ੂਰ ਨੇ ਮੁਹਾਜਰੀਨ ਨੂੰ, ਕੋਈ ਕੋਈ ਲੈ ਗਏ, ਕੋਈ ਜਨਾਬ ਅਲੀ ਮਾਲੇ ਗਨੀਮਤ ਲੈ ਗਏ, ਕੋਈ ਕੁਝ ਲੈ ਗਏ, ਅਨਸਾਰ ਜਿਹੜੇ ਲੋਕ ਸਨ ਨਾ ਅਨਸਾਰ ਸਾਹਬੀ, ਉਹਨਾਂ ਨੂੰ ਹਜ਼ੂਰ ਨੇ ਜ਼ਾਰੀ ਤੌਰ 'ਤੇ ਕੁਛ ਨਾ ਦਿੱਤਾ। ਅਤੇ ਉਹ ਹੁਣ ਆਪਸ ਦੇ ਅੰਦਰ ਇੱਕ ਅੱਧੇ ਬੰਦੇ ਗੱਲ ਕੀਤੀ, ਸਾਰਿਆਂ ਨਾਲ ਕੀਤੀ, ਉਹਨਾਂ ਕਹਾ ਯਾਰ ਅਸਾਂ ਇਹਨਾਂ ਮੁਹਾਜਰਾਂ ਨੂੰ ਜਗ੍ਹਾ ਵੀ ਦਿੱਤੀ, ਅਸਾਂ ਇਹਨਾਂ ਨੂੰ ਮਕਾਨ ਵੀ ਦਿੱਤੇ, ਹਿਜਰਤ ਕਰਕੇ ਜੀ ਆਏ ਸਨ, ਸਾਰਾ ਕੁਝ ਅਸੀਂ ਇਹਨਾਂ ਨੂੰ ਦਿੱਤਾ, ਹਜ਼ੂਰ ਦੇ ਨਾਲ ਟੁੱਟਦੇ ਵੀ ਅਸੀਂ ਰਹੇ ਹਾਂ, ਜ਼ਿਆਦਾ ਜੰਗਾਂ ਵੀ ਅਸਾਂ ਜ਼ਿਆਦਾ ਲੜੀਆਂ ਨੇ, ਅਤੇ ਫਿਰ ਅੱਜ ਨਬੀ ਇਹਨਾਂ ਨੂੰ ਜ਼ਿਆਦਾ ਨਵਾਜ਼ ਰਿਹਾ। ਉਹ ਆਵਾਜ਼ ਮੇਰੇ ਮੁਸਤਫਾ ਦੇ ਕੰਨਾਂ 'ਚ ਆ ਗਈ, ਜਦੋਂ ਆਵਾਜ਼ ਆਈ ਤਾਂ ਹਜ਼ੂਰ ਨੇ ਫਰਮਾਇਆ ਉਰਾ ਆ ਜਾਓ ਅਨਸਾਰੀਓ, ਹਜ਼ੂਰ ਨੇ ਸਾਰੇ ਇਕੱਠੇ ਕਰਕੇ ਹਜ਼ੂਰ ਨੇ ਫਰਮਾਇਆ ਗੱਲ ਇਹ ਕੋਈ 100 ਊਂਟ ਲੈ ਕੇ ਘਰ ਜਾ ਰਿਹਾ, ਕੋਈ ਜਨਾਬੇ ਲਈ 200 ਮੱਝ ਲੈ ਕੇ ਜਾ ਰਿਹਾ, ਕੋਈ ਬੱਕਰੀਆਂ ਲੈ ਕੇ ਜਾ ਰਿਹਾ, ਕੋਈ ਪੈਸੇ ਲੈ ਕੇ ਜਾ ਰਿਹਾ, ਕੋਈ ਦਿਰਮੋ ਦਿਨਾਰ ਲੈ ਕੇ ਜਾ ਰਿਹਾ, ਤੁਸਾਂ ਵੀ ਘਰ ਜਾਣਾ, ਤੁਸਾਂ ਕੀ ਲੈ ਕੇ ਜਾਣਾ। ਉਹਨਾਂ ਕਹਾ ਜੀ ਖਾਲੀ ਹੱਥ ਹੀ ਜਾਣਾ, ਹਜ਼ੂਰ ਫਰਮਾਇਆ ਖਾਲੀ ਹੱਥ ਨਹੀਂ ਜਾਣਾ, ਜਦੋਂ ਤੁਹਾਨੂੰ ਪੁੱਛਾਂ ਤੁਸੀਂ ਕੀ ਲੈ ਕੇ ਹੋਏ, ਤੁਸਾਂ ਕਹਿਣਾ ਅਸੀਂ ਮੁਸਤਫਾ ਨੂੰ ਲੈ ਕੇ ਆਏ ਆ, ਤੁਹਾਨੂੰ ਉਹਨਾਂ ਪੁੱਛਣਾ ਨਾ, ਤਾਂ ਤੁਸੀਂ ਕਹਿਣਾ ਅਸੀਂ ਨਬੀ ਨੂੰ ਨਾਲ ਲੈ ਕੇ। ਇਸ ਲਈ ਤਾਂ ਹਜ਼ੂਰ ਨੇ ਫਰਮਾਇਆ ਯਾ ਅੱਲਾ ਮੈਨੂੰ ਮਸਕੀਨ ਰੱਖ, ਮੈਨੂੰ ਮਸਕੀਨਾਂ 'ਚ ਉਠਾਵੀਂ। ਹਜ਼ੂਰ ਨੂੰ ਪੁੱਛਿਆ ਗਿਆ ਯਾ ਰਸੂਲਲਾ ਇਹਦੀ ਕੀ ਵਜ੍ਹਾ, ਹਜ਼ੂਰ ਨੇ ਫਰਮਾਇਆ ਮਸਕੀਨ ਦਾ ਇੱਕ ਤਾਂ ਅਮੀਰ ਨਾਲੋਂ 40 ਸਾਲ ਪਹਿਲੇ ਜੰਨਤ 'ਚ ਜਾਣਾ, ਔਰ ਦੂਸਰਾ ਮਸਕੀਨ ਨੂੰ ਹਿਸਾਬੋ ਕਿਤਾਬ ਨਹੀਂ ਦੇਣਾ ਪਾਉਂਦਾ। ਮਸਕੀਨ ਵਿਚਾਰੇ ਲੋਕ ਪਰੇਸ਼ਾਨ ਤਾਂ ਹੁੰਦੇ ਨੇ, ਇਹਦੇ 'ਚ ਕੋਈ ਸ਼ੱਕ ਨਹੀਂ, ਉਹਨੂੰ ਵੇਖੋ ਨਾ ਕਿੱਡੀ ਪਰੇਸ਼ਾਨੀ ਹੈ। ਜੱਟ ਤਾਂ ਬੜੇ ਖੁਸ਼ ਹੈਗੇ ਨੇ, ਆ ਜੱਟਾਂ ਕੋਲ ਮੈਂ ਜਾਣਾ ਪੈਂਦਾ ਇਹਨਾਂ ਦੀ ਲੱਤ ਨਹੀਂ ਥੱਲੇ ਲੱਗਦੀ, ਕਿਉਂਕਿ 2000 ਨੂੰ ਜੀ ਕਣਕ, ਉਹ ਪੁੱਛ ਕੇ ਤਾਂ ਉਸ ਨੂੰ ਵੇਖਣਾ ਕਿਬਲਾ ਜਿਹਦੀ 300 ਰੁਪਈਏ ਦੀ ਦਿਹਾੜੀ ਨਹੀਂ ਲੱਗਦੀ, ਗੱਲਾਂ ਤਾਂ ਤੈਨੂੰ ਬੜੀਆਂ ਆਉਂਦੀਆਂ ਨੇ ਜੀ, ਉਹ ਪਿਛਲੇ 2 ਸਾਲਾਂ ਤੋਂ ਕਣਕ ਨਹੀਂ ਵੱਢਦੇ ਹੈਗੇ ਸਨ, ਉਹ ਤੁਹਾਡੀਆਂ ਹਰਕਤਾਂ ਤੋਂ ਨਹੀਂ ਵੱਢਦੇ ਸਨ, ਵੀ ਪੂਰਾ ਕਿੱਲਾ ਵਢਾਉਣ ਤੋਂ ਬਾਅਦ ਜੁੜਾਉਣ ਤੋਂ ਬਾਅਦ 3 ਮਾਨ ਬੜਾ ਮੁਸ਼ਕਲ ਨਾਲ ਤੁਸੀਂ ਦਿੰਦੇ, ਉਹ ਵੀ ਤੁਸੀਂ ਗੱਲਾਂ ਕਰਦੇ ਸੋ ਗਰੀਬਾਂ ਨੂੰ, ਇਸ ਲਈ ਉਹ ਵਿਚਾਲੇ ਹਟ ਗਏ ਸਨ ਤੁਹਾਡੇ ਤੋਂ। ਵਰਨਾ ਗਰੀਬ ਕਦੀ ਕਿਸੇ ਤੋਂ ਹਟ ਨਹੀਂ ਸਕਦਾ, ਅਗਰ ਗਰੀਬ ਹਟਦਾ ਹੁੰਦਾ ਨਾ ਤਾਂ ਕਿਬਲਾ ਤਾਰੀਖ ਦਾ ਮੁਤਾਲਾ ਕਰ ਲੈ, ਕਦੀ ਵੀ ਇਸਲਾਮ ਤੇਰੇ ਤੇ ਮੇਰੇ ਘਰ ਨਾ ਪਹੁੰਚ ਸਕਦਾ ਹੈਗਾ। ਹਜ਼ੂਰ ਦੇ ਪੂਰੀ ਜ਼ਿੰਦਗੀ ਦਾ ਮੁਤਾਲਾ ਕਰ, ਉਸਮਾਨੇ ਗਨੀ ਨੂੰ ਹੁਣ ਕੱਢ ਦੇਵੀ, ਹੁਣ ਤੂੰ ਆਖੀ ਵੀ ਉਸਮਾਨੇ ਗਨੀ ਦੀ ਮੈਂ ਮਿਸਾਲ ਦੇ ਦਾਂ, ਉਹਨੂੰ ਤਾਂ ਅੱਲਾ ਵੈਸੇ ਬੜਾ ਨਵਾਜ਼ਿਆ ਸੀ। ਹਜ਼ੂਰ ਦੇ ਅਗਰ 1,24,000 ਸਾਬੀ ਹੈ ਨਾ, ਤੇ ਕਮੋ ਪੇਸ਼ ਮੇਰਾ ਖਿਆਲ ਹੈ 1,25,000 ਸਾਬੀ ਗਰੀਬ ਹੀ ਹੋਣਾ ਹੈਗਾ, ਕੋਈ 10-15,000 ਸਾਬ, 10-15 ਮੈਂ ਜ਼ਿਆਦਾ ਮੁਬਾਲਗਾ ਕੀਤਾ, ਚਲੋ ਇਹ ਨਾ ਹੋਵੇ ਤੁਸੀਂ ਵੀ ਨਾ ਹੋ ਜੇ, ਭਾਈ ਸਾਬਾ ਇਤਨੀ ਅਮੀਰ ਨਹੀਂ ਸਨ, ਜਿਤਨੇ ਗਰੀਬ ਸਾਬੀ ਸਨ ਸਾਰੇ ਮੇਰੇ ਮੁਸਤਫਾ ਦੇ ਨਾਲ ਹੈਗੇ ਸਨ। ਕਾਫਰਾਂ ਦੀ ਵੀ ਇਹੀ ਗੱਲ ਸੀ, ਹਜ਼ੂਰ ਦੇ ਨਾਲ ਉਹ ਕਹਿੰਦੇ ਸਨ ਇਹਨਾਂ ਨੂੰ ਉਠਾ ਦਿਓ, ਅਬੂ ਜਾਲ ਕਹਿੰਦਾ ਸੀ, ਕਹਿੰਦਾ ਕਾਲੇ ਰੰਗ ਦੇ ਬਿਲਾਲ ਨੂੰ ਉਠਾ,
ਇਹ ਜਨਾਬ ਅਲੀ ਮੁਸਬ ਬਿਨ ਉਮੈਰ ਨੂੰ ਇੱਥੋਂ ਤੁਸੀਂ ਉਠਾਓ, ਇਹ ਸੋਇਬ ਰੂਮੀ ਨੂੰ ਇੱਥੋਂ ਉਠਾਓ। ਹਜ਼ੂਰ ਨੇ ਫਰਮਾਇਆ ਕਿਉਂ? ਉਹਨੇ ਕਹਾ ਇਹਨਾਂ ਨੂੰ ਉਠਾ ਦੇ ਸੀ ਤੇਰਾ ਕਲਮਾ ਪੜ ਲਵਾਂਗਾ। ਹਜ਼ੂਰ ਫਰਮਾਇਆ ਇੰਝ ਤਾਂ ਨਹੀਂ ਨਾ ਹੋ ਸਕਦੀ, ਜੇ ਗਰੀਬਾਂ ਨੂੰ ਮੈਂ ਨਹੀਂ ਸੀਨੇ ਨਾਲ ਲਾਵਾਂਗਾ ਤਾਂ ਕੌਣ ਸੀਨੇ ਨਾਲ ਇਹਨਾਂ ਨੂੰ ਲਾਵੇਗਾ? ਇਸ ਵਾਸਤੇ ਤੁਹਾਨੂੰ ਮੈਨੂੰ ਪਰੇਸ਼ਾਨੀ ਨਹੀਂ ਹੋਣੀ ਚਾਹੀਦੀ। ਹਜ਼ੂਰ ਗਰੀਬਾਂ ਨਾਲ ਹੀ ਪਿਆਰ ਕੀਤਾ ਹੈਗਾ ਅਤੇ ਗਰੀਬ ਹੀ ਇਸਲਾਮ ਦਾ ਅੱਜ ਵੀ ਕਰੀਬ ਹੁੰਦਾ ਹੈ। ਅਸੀਂ ਜਾ ਰਹੇ ਹਾਂ ਨਾ, ਮਤਲਬ ਆ ਜਿਹੜੇ ਦੋ ਤਿੰਨ ਹਫ਼ਤਿਆਂ ਤੁਸੀਂ ਇਹ ਕੰਮ ਵੇਖ ਰਹੇ ਹੋ, ਆਪਾਂ ਖਿਆਲ ਯਕੀਨ ਮਨ ਮੈਂ ਮਿੰਬਰ ਰਸੂਲ ਤੇ ਬੈਠ ਕੇ ਕਹਿੰਦਾ ਜਿਤਨੇ ਗਰੀਬ ਸਨ ਉਹਨਾਂ ਦੂਜੀ ਗੱਲ ਹੀ ਨਹੀਂ ਕੀਤੀ, ਤਮੀਰਾਂ ਸਾਨੂੰ ਅਜੇ ਤੱਕ ਲਾਰੇ ਲਾਏ ਨੇ, ਪੰਜਵਾਂ ਹਫ਼ਤਾ ਹੋ ਗਿਆ। ਗਰੀਬ ਹੀ ਹਮੇਸ਼ਾ ਇਸਲਾਮ ਵਾਲੇ ਪਾਸੇ ਹੁੰਦਾ ਹੈਗਾ, ਹਜੇ ਤੱਕ ਲਾਰੇ ਲਾਏ ਨੇ, ਬਸ ਸਵੇਰੇ ਦੇ ਨੇ, ਸ਼ਾਮੀ ਦੇ ਨੇ, ਤੇ ਨਾ ਦੋਗੇ ਤਾਂ ਕਿਬਲਾ ਆਪਣੇ ਵਾਸਤੇ ਦੋਗੇ, ਮੇਰੇ ਅੱਬੇ ਦੀ ਤਾਂ ਕਬਰ ਤੇ ਕੋਈ ਵੀ ਨਹੀਂ ਲੱਗਣਾ ਹੈਗਾ। ਹੁਣ ਤਾਂ ਪਤਾ ਨਹੀਂ ਅੱਲਾ ਬਖਸ਼ਣਾ ਜਾਂ ਨਹੀਂ ਬਖਸ਼ਣਾ, ਕਰਤੂਤਾਂ ਦੀ ਮਾਸ਼ਾਅੱਲਾ ਉਹਦੀਆਂ ਵੀ ਸੁਥਰੀਆਂ ਹੀ ਹੋਣੀਆਂ। ਇਸ ਵਾਸਤੇ ਆਪਣੇ ਵਾਸਤੇ ਮੇਰਾ ਕਿਬਲਾ ਆਪਣੇ ਵਾਸਤੇ ਅਮਾਲ ਕਰੋ। ਕਬਰੇ 'ਚ ਕੋਈ ਮੇਰੇ ਮਾਂ ਪਿਓ ਨਹੀਂ ਮੇਰਾ ਆ ਕੇ ਡਾਲ ਬਣਨੀ, ਉੱਥੇ ਫਕਤ ਇਕੱਲੀ ਜ਼ਾਤ ਤਨ ਤਨਹਾ, ਜਦੋਂ ਮੈਂ ਉੱਥੇ ਤੜਪਾਂਗਾ ਨਾ ਉਦੋਂ ਮੇਰੇ ਮੁਸਤਫਾ ਹੀ ਆਉਣਾ ਹੈਗਾ ਉੱਥੇ। ਕਦੀ ਕਿਸੇ ਦਾ ਕੋਈ ਪੁੱਤਰ ਪਿਓ ਮਰਿਆ ਨਾਲ ਉਹਦੇ ਮਰ ਗਿਆ ਤਾਂ ਨਹੀਂ ਹੋ ਸਕਦਾ। ਇਸ ਵਾਸਤੇ ਤੁਸੀਂ ਕਰਨਾ ਤਾਂ ਆਪਣੀ ਜ਼ਾਤ ਲਈ ਕਰਨਾ ਹੈਗਾ। ਉਹ ਬਹਰਹਾਲ ਨਬੀ ਰਹਿਮਤ ਰੋ ਪਏ, ਸਜੀਦਾ ਵੀ ਰੋ ਪਈਆਂ, ਤਾਂ ਸਜੀਦਾ ਫਿਰ ਜਦੋਂ ਰੋਈਆਂ ਨਾ ਤਾਂ ਸਜੀਦਾ ਨੇ ਹਜ਼ੂਰ ਨੂੰ ਚੁੱਪ ਕਰਾਇਆ, ਤਾਂ ਹਜ਼ੂਰ ਨਾ ਚੁੱਪ ਕੀਤਾ। ਹਜ਼ੂਰ ਫਰਮਾਇਆ ਮੈਨੂੰ ਇਸ ਦਾ ਗਮ ਹੀ ਬੜਾ ਉਮਰ ਦਾ, ਇਹਦੀਆਂ ਕਰਤੂਤਾਂ ਹੀ ਮਾਸ਼ਾਅੱਲਾ ਸੋਹਣੀਆਂ ਹੈਗੀਆਂ ਨੇ। ਤਾਂ ਸਜੀਦਾ ਨੇ ਫਿਰ ਸਦੀਕ ਅਕਬਰ ਨੂੰ ਬੁਲਾਇਆ, ਚਾਚਾ ਜਾਨ ਤੁਸੀਂ ਆ ਜਾਓ। ਤਾਂ ਸਦੀਕ ਅਕਬਰ ਆ ਗਏ, ਜਦੋਂ ਆਏ ਨਾ ਤਾਂ ਸਜੀਦਾ ਨੇ ਫਰਮਾਇਆ ਐ ਮੇਰੇ ਚਾਚਾ ਜਾਨ। ਫਰਮਾਇਆ ਜੀ ਬੇਟਾ। ਫਰਮਾਇਆ ਕਿ ਗੱਲ ਇਹ ਵੇ ਕਿ ਨਬੀ ਰਹਿਮਤ ਪਰੇਸ਼ਾਨ ਨੇ ਉਮਤ ਦੀ ਵਜ੍ਹਾ ਤੋਂ, ਉਮਤ ਨਹੀਂ ਬਖਸ਼ੀ ਨਹੀਂ, ਅਤੇ ਮੇਰੇ ਨਾਲ ਤੁਸੀਂ ਵਾਅਦਾ ਕਰੋ ਜਿਤਨੀ ਦੇਰ ਉਮਤ ਮੁਸਤਫਾ ਦੇ ਬੁੱਢੇ ਲੈ ਕੇ ਤੁਸੀਂ ਜੰਨਤ 'ਚ ਨਹੀਂ ਜਾਣਾ, ਤੁਸੀਂ ਜੰਨਤ 'ਚ ਨਹੀਂ ਵੜਨਾ ਹੈਗਾ, ਇਹ ਮੇਰੇ ਨਾਲ ਵਾਅਦਾ ਕਰ। ਇੱਥੇ ਖਲੋ ਕੇ ਸਦੀਕ ਅਕਬਰ ਸੋਚੀ ਪੈ ਗਏ। ਫਰਮਾਇਆ ਠੀਕ ਹੈ ਸਜੀਦਾ, ਮੇਰਾ ਤੇਰੇ ਨਾਲ ਵਾਅਦਾ, ਜਿਤਨੀ ਦੇਰ ਉਮਤ ਮੁਸਤਫਾ ਦੇ ਬੁੱਢੇ ਜੰਨਤ 'ਚ ਨਾ ਗਏ ਤਾਂ ਮੈਂ ਨਹੀਂ ਵੜਾਂਗਾ। ਫਿਰ ਸਜੀਦਾ ਨੇ ਫਰਮਾਇਆ ਅਲੀ ਪਾਕ ਨੂੰ, ਅਲੀ ਪਾਕ ਤੁਸੀਂ ਉਰਾ ਜਾਓ, ਤੁਸੀਂ ਮੇਰੇ ਸਰ ਦੇ ਤਾਜ। ਅਲੀ ਪਾਕ ਆ ਗਏ। ਫਰਮਾਇਆ ਅਲੀ ਗੱਲ ਇਹ ਵੇ ਕਿ ਮੇਰੇ ਨਾਲ ਵਾਅਦਾ ਕਰ, ਤੂੰ ਤਾਂ ਪੱਕਾ ਜੰਨਤੀ ਹੈ, ਤੂੰ ਉਤਨੀ ਦੇਰ ਜੰਨਤ 'ਚ ਨਹੀਂ ਵੜਨਾ ਜਿਤਨੀ ਦੇਰ ਉਮਤ ਮੁਸਤਫਾ ਦੇ ਨੌਜਵਾਨ ਜੰਨਤ 'ਚ ਨਾ ਵੜ ਜਾਵਾਂ। ਇਹਨੇ ਤੁਹਾਡੇ ਲਈ ਇਤਮਾਮ ਕੌਣ ਕਰ ਰਿਹਾ ਸਜੀਦਾ? ਤਾਂ ਤੁਹਾਨੂੰ ਤਾਂ ਤੋਫੀਕ ਨਹੀਂ ਵੀ ਸਜੀਦਾ ਪਾਕ ਦਾ ਨਾਂ ਸਿੱਧੇ ਮੂੰਹ ਲੈ ਲਈਏ। ਮੈਂ ਲੋਕਾਂ ਕੋਲ ਸੁਣਨਾ ਫਾਤਿਮਾ, ਜਿਵੇਂ ਛੋਟੀ ਅਮਸ਼ੀਰਾ ਦਾ ਨਾਂ ਹੈਗਾ। ਉਹਨਾਂ ਦਾ ਤਾਂ ਕਿਬਲਾ ਨਾਂ ਲੈਣ ਵਾਸਤੇ ਵੀ ਬੰਦੇ ਕੋਲ ਜ਼ੁਬਾਨ ਹੋਣੀ ਚਾਹੀਦੀ। ਬੜੀਆਂ ਮੁਕੱਦਸ ਅਤੇ ਪਕੀਜ਼ਾ ਹਸਤੀਆਂ ਸਨ। ਇਸ ਵਾਸਤੇ ਸਾਡੇ ਜ਼ਾਕਰ ਦੀ ਸਾਡੇ ਤਾਂ ਨਹੀਂ ਕੜਮੇ ਜਿਨ੍ਹਾਂ ਦੇ ਐਨ ਹੈ, ਵੇਖਿਆ ਨਹੀਂ ਤੁਸੀਂ ਫੇਸਬੁੱਕ 'ਤੇ ਕਿਵੇਂ ਰਸੂਲ ਨੇ ਕਿਹਾ ਤੇ ਉਹ ਬੀਬੀ ਤੇ, ਵੇਖਿਆ ਤੁਸੀਂ ਕਿੱਡੇ ਬੇਹੋਦਾ ਕਿਸਮ ਦੇ ਨਾਂ ਲੈ ਰਹੇ ਹੁੰਦੇ ਹੈਗੇ, ਜਿਵੇਂ ਛੋਟੀ ਭੈਣ ਦਾ ਨਾਂ ਲੈ ਰਹੇ ਨੇ। ਹਾਲਾਂਕਿ ਸਜੀਦਾ ਦਾ ਨਾਂ ਲੈਣ ਵਾਸਤੇ ਬੰਦੇ ਨੂੰ ਕੋਈ 15-20 ਅਲਕਾਬ ਲਾਣੇ ਚਾਹੀਦੇ ਹੈਗੇ, ਕੋਈ ਆਮ ਤਾਂ ਨਹੀਂ ਨਾ ਹਸਤੀਆਂ ਹੈਗੀਆਂ। ਅਤੇ ਉਹ ਬਹਰਹਾਲ ਇੱਕ ਮਾਹੌਲ ਇੰਝ ਦਾ ਹੈ, ਸਾਡੀ ਤਲੀਮ ਹੀ ਨਹੀਂ ਇਸ ਤਰ੍ਹਾਂ ਦਿੰਦੀ। ਅੱਜ ਮੈਂ ਸ਼ੇਰ ਸ਼ੁਰੂ ਤੋਂ ਪੜ੍ਹੇ ਤਰਨਮ ਲਾਈ ਸੀ ਤਾਂ ਕਿਤਨਾ ਮਜ਼ਾ ਸੀ, ਆ ਚਾਰ ਗੱਲਾਂ ਮਤਲਬ ਦੱਸੀਆਂ ਨੇ ਸਮਝਾਉਣ ਵਾਲੀਆਂ, ਬੰਦੇ ਦੇ ਚਿਹਰੇ 'ਤੇ ਪਰੇਸ਼ਾਨੀ ਆ ਜਾਂਦੀ। ਸਿਰਫ ਉਹਦੀ ਵਜ੍ਹਾ ਕਿਬਲਾ ਕਿ ਸਾਡੀ ਇਬਤਦਾ ਹੀ ਇੰਝ ਦੀ ਹੋ ਗਈ। ਬਹਰਹਾਲ ਅਲੀ ਪਾਕ ਆ ਗਏ, ਅਲੀ ਪਾਕ ਨੇ ਕਿਹਾ ਠੀਕ ਹੈ ਮੇਰਾ ਵੀ ਵਾਅਦਾ। ਫਿਰ ਆਪ ਨੇ ਆਪਣੇ ਹਸਨੋ ਹੁਸੈਨ ਨੂੰ ਬੁਲਾ ਲਿਆ, ਹਸਨੋ ਹੁਸੈਨ ਨੂੰ ਫਰਮਾਇਆ ਗੱਲ ਸੁਣੋ ਮੇਰਾ ਬੇਟਾ, ਤੁਸਾਂ ਵੀ ਉਨੀ ਦੇਰ ਨਹੀਂ ਵੜਨਾ ਜਿਤਨੀ ਦੇਰ ਉਮਤ ਮੁਸਤਫਾ ਦੇ ਬੱਚੇ ਜੰਨਤ 'ਚ ਨਾ ਜਾਵਾਂ। ਇਹ ਉਹਨੂੰ ਸਜੀਦਾ ਕਿਹਦੇ ਲਈ ਇਹਤਮਾਮ ਕਰ ਰਹੀਆਂ? ਤੁਹਾਡੇ ਵਾਸਤੇ ਹੀ ਕਰ ਰਹੀਆਂ ਨਾ, ਆਪ ਦੀ ਜ਼ਾਤ ਨੂੰ ਆਪ ਤਾਂ ਕੋਈ ਨਹੀਂ ਸੀ ਲੋੜ। ਬਹਰਹਾਲ ਜਦੋਂ ਇਤਨੀ ਗੱਲ ਕੀਤੀ ਨਾ ਤਾਂ ਅੱਲਾ ਤਾਲਾ ਦੀ ਕੁਦਰਤ ਮੁਸਕਰਾ ਪਈ ਕਿ ਮੇਰੇ ਨਬੀ ਦੀ ਬੇਟੀ ਹੋਵੇ ਅਤੇ ਤਮਾਮ ਮੁਸਤਫਾ ਦੀ ਉਮਤ ਵਾਸਤੇ ਕਰ ਰਹੀ ਹੈਗੀ। ਅੱਲਾ ਨੇ ਫਰਮਾਇਆ ਗੱਲ ਸੁਣ ਜਬਰੀਲ, ਥੱਲੇ ਜਾ, ਪਤਾ ਨਹੀਂ ਸਜੀਦਾ ਹੋਰ ਕਿਹੜੇ ਕਿਹੜੇ ਵਾਸਤੇ ਪਾਵੇਗੀ। ਉਹ ਨਬੀ ਦੀ ਬੇਟੀ ਹੋਵੇ ਤਾਂ ਵਾਸਤੇ ਪਾਉਂਦੀ, ਸੰਤ ਨਹੀਂ ਨਾ ਚੰਗੀ ਲੱਗਦੀ। ਜਾ ਇਸ ਨੂੰ ਜਾ ਕੇ ਮੇਰੇ ਨਬੀ ਨੂੰ ਪੈਗਾਮ ਦੇ, ਸਜੀਦਾ ਨੂੰ ਨਹੀਂ ਦੇਣਾ, ਪਰਦਾ ਦਾ ਕੋਈ ਹਯਾ ਹੁੰਦਾ, ਸਜੀਦਾ ਨੂੰ ਨਾ ਕਹੀਂ। ਜਾ ਕੇ ਨਬੀ ਪਾਕ ਨੂੰ ਅਰਜ਼ ਕਰੀ ਕਿ ਸਜੀਦਾ ਨੂੰ ਕਹੋ ਕਿ ਤੂੰ ਰੋਣਾ ਬੰਦ ਕਰ ਦੇ, ਤੇਰੇ ਰੋਣ ਦੇ ਨਾਲ ਅਰਸ਼ ਦੇ ਫਰਿਸ਼ਤੇ ਵੀ ਰੋਣ ਲੱਗ ਪਏ ਹੈਗੇ ਨੇ, ਤੂੰ ਨਾ ਰੋ। ਅਤੇ ਫਿਰ ਜਬਰੀਲ ਜਦੋਂ ਆ ਕੇ ਕਿਹਾ ਤਾਂ ਹਜ਼ੂਰ ਨੇ ਫਰਮਾਇਆ ਫਿਰ ਇਹਦਾ ਹੁਣ ਕੀ ਕੀਤਾ ਜਾਏ? ਉਹਨੇ ਕਿਹਾ ਅੱਲਾ ਫਰਮਾ ਰਿਹਾ ਹੈਗਾ ਕਿ ਸਜੀਦਾ ਨੂੰ ਕਹੋ ਤੂੰ ਚੁੱਪ ਕਰ, ਹਾਂ ਮਿਲੀ ਨੇ ਅਰਸ਼ ਰੋਣਾ ਸ਼ੁਰੂ ਕਰਤਾ, ਜ਼ਮੀਨ ਦੇ ਫਰਿਸ਼ਤੇ ਰੋ ਰਹੇ ਨੇ, ਆਸਮਾਂ ਤਾਂ ਕੋਈ ਐਸਾ ਫਰਿਸ਼ਤਾ ਨਹੀਂ ਜਿਹੜਾ ਰੋ ਨਹੀਂ ਰਿਹਾ ਕਿ ਸਜੀਦਾ ਰੋ ਰਹੀਆਂ ਨੇ, ਤੈਨੂੰ ਚੁੱਪ ਕਰਾਓ ਕਿਤੇ ਇਹ ਨਾ ਆਵੇ ਕਦੀ ਕੁਦਰਤ ਵੀ ਸਾਰੀ ਰੋ ਪਵੇ, ਕੁਦਰਤ ਉਮਰਾਦ ਸਾਰੀ ਮਖਲੂਕ ਹੀ ਨਾ ਕਿਤੇ ਰੋ ਪਵੇ। ਤੋ ਜੀ ਕੀ ਕੀਤਾ ਜਾਏ? ਫਰਮਾਇਆ ਕਿ ਸਜੀਦਾ ਨੂੰ ਕਹੋ ਕਿ ਜਿਵੇਂ ਤੂੰ ਚਾਹੁੰਦੀ ਹੈ ਨਾ ਅਸੀਂ ਕਿਆਮਤ ਵਾਲੇ ਦਿਨ ਉਂਝ ਹੀ ਕਰ ਲਵਾਂਗੇ, ਤੇਰਾ ਰੋਣਾ ਸਾਨੂੰ ਗਵਾਰਾ ਨਹੀਂ ਹੈਗਾ। ਇਸ ਵਾਸਤੇ ਸਜੀਦਾ ਸਜੀਦਾ ਹੀ ਆ ਗਈਆਂ ਸਨ। ਸਜੀਦਾ ਤਜੀਬਾ ਨੂੰ ਅੱਲਾ ਤਾਲਾ ਬੜਾ ਮਲਕਾ ਅਤਾ ਕੀਤਾ ਸੀ, ਬੜੀਆਂ ਆਪ ਨੂੰ ਸ਼ਾਨਾਂ ਨਾਲ ਅੱਲਾ ਨੇ ਨਵਾਜਿਆ ਸੀ। ਐਵੇਂ ਨਹੀਂ ਮੇਰੇ ਮੁਸਤਫਾ ਨੂੰ ਇਹ ਬੇਟੀ ਅਤਾ ਹੋਈ ਹੈ, ਬਲਕਿ ਇੱਕ ਤੇ ਰਵਾਇਤ, ਦੂਜੀ ਇਹ ਰਵਾਇਤ ਹੈ ਕਿ ਆਪ ਨੇ ਹੱਕ ਮਹਿਰ ਨਹੀਂ ਲਿਆ ਸੀ ਮੌਲਾ ਅਲੀ ਕੋਲੋਂ,
ਜਦੋਂ ਨਬੀ ਰਹਿਮਤ ਨੇ ਫਰਮਾਇਆ ਨਾ ਵੀ ਬੇਟੀ ਦੱਸ ਤੇਰਾ ਹੱਕ ਮਹਿਰ ਕਿਤਨਾ ਸਾਡਿਆਂ ਨੂੰ ਤੇ ਪੂਰੀ ਜੰਡ ਤੇ 3 ਲੱਖ ਰੁਪਈਆ ਖੁਸਰੀਆਂ ਨੂੰ ਦੇਣਗੇ, 5 ਲੱਖ ਰੁਪਈਏ ਦੇ ਕੇ 20 ਲੱਖ ਦੀ ਰੋਟੀ ਪਕਾਉਣਗੇ, ਜਨਾਬ 5-10 ਲੱਖ ਰੁਪਏ ਦੀਆਂ ਗੱਡੀਆਂ ਕਰਾਉਣਗੇ। ਮੈਂ ਵੱਡੇ ਲੋਕਾਂ ਦੀ ਗੱਲ ਕਰਾਂ, ਜਦੋਂ ਬੱਚੀ ਨੂੰ ਹੱਕ ਮਹਿਰ ਦੇਣਾ ਇਹਨਾਂ ਨੂੰ ਸ਼ਰੀਅਤ ਯਾਦ ਆ ਜਾਂਦੀ, ਜੇ ਸ਼ਰੀਅਤ ਦੇ ਮੁਤਾਬਿਕ ਹੋਣਾ ਚਾਹੀਏ। ਅੱਗੇ ਤਾਂ ਸਾਰਾ ਕੰਮ ਸ਼ਰੀਅਤ ਦੇ ਨਾਲ ਹੀ ਕਰਕੇ ਆਇਆ ਗਿਆ ਸਰ, ਅੱਗੇ ਤੇ ਤੂੰ ਜੰਮਿਆ ਸੈ ਤੇ ਤੈਨੂੰ ਸ਼ਰੀਅਤ ਦੇ ਮੁਤਾਬਿਕ ਹੀ ਜਨਮ ਦਿੱਤਾ ਗਿਆ ਸੀ, ਤੇਰੀ ਪਰਵਰਿਸ਼ ਵੀ ਸ਼ਰੀਅਤ ਦੇ ਮੁਤਾਬਿਕ ਹੀ ਹੋਈ ਸੀ, ਤੂੰ ਸਾਰੀ ਜ਼ਿੰਦਗੀ ਵੀ ਸ਼ਰੀਅਤ ਦੇ ਮੁਤਾਬਿਕ। ਸਿਰਫ ਤਕਲੀਫ ਕੀ ਹੈ ਉਸ ਬੱਚੀ ਨੂੰ 2-3 ਹਜ਼ਾਰ ਰੁਪਇਆ ਜਿਹੜਾ ਹੱਕ ਮਾਰ ਦੇਣਾ, ਇਵੇਂ ਹੀ ਹੈ ਕਿਉਂਕਿ ਗਲਤ ਗੱਲ ਹੈ। ਹੁਣ ਕਿਉਂ ਪਰੇਸ਼ਾਨ ਹੋ ਗਏ? 3 ਹਜ਼ਾਰ ਰੁਪਈਆ ਮੈਂ ਬੜੀ ਮੁਸ਼ਕਲ ਨਾਲ ਲੈ ਕੇ ਉਸ ਬੱਚੀ ਨੂੰ ਦਵਾਨਾ ਯਾਰ, ਉਹਨੂੰ ਤੇ ਅੱਲਾ ਕੇ 10 ਦਿਰਮ ਜਿਹੜੀ ਸ਼ਰੀਅਤ ਦੀ ਯਾਦ ਦੇ। ਹਜ਼ੂਰ ਨੇ ਫਰਮਾਇਆ ਕਮ ਅਜ਼ ਕਮ 10 ਦਿਰਮ ਹੋਣੇ ਚਾਹੀਦੇ, ਉਹ 10 ਦਿਰਮ ਨੂੰ ਤੁਸੀਂ ਜ਼ਰਬ ਦਿਓ ਨਾ, ਪਿੱਛੇ ਦਾ 44 ਰੁਪਈਏ ਸੀ ਤੇ 4400 ਰੁਪਈਆ ਬਣਦਾ, ਤੇ ਉਹ ਵੀ ਇਹ ਲੋਕ ਜਿਹੜੇ ਨੇ ਉਹ ਬੇਟੀ ਨੂੰ ਨਹੀਂ ਦੇਣ ਵਾਸਤੇ ਤਿਆਰ, ਤੇ ਸਾਰੀ ਜ਼ਿੰਦਗੀ ਉਸ ਨੂੰ ਇੰਝ ਵਰਤਣਾ ਜਿਵੇਂ ਮਸ਼ੀਨ, ਕੱਪੜੇ ਵੀ ਉਸ ਦੋਨੇ, ਰੋਟੀਆਂ ਵੀ ਉਸ ਪਕਾਈਆਂ, ਇਹਨਾਂ ਨਵਾਬਾਂ ਵਾਸਤੇ ਜੁੱਤੀਆਂ ਵੀ ਉਸ ਪਾਲਿਸ਼ ਕਰਨੀਆਂ, ਇਹਨਾਂ ਦੀ ਔਲਾਦ ਵੀ ਉਸ ਗਰੀਬ ਨੇ ਜੰਮਣੀ, ਉਹ ਜਨਾਬ ਦੀ ਔਲਾਦ ਨੂੰ ਨਵਾਉਣਾ ਵੀ ਉਸ ਨੇ, ਇਹਨਾਂ ਦੇ ਕੱਪੜੇ ਦੋਨੇ, ਇਹਨਾਂ ਦੇ ਬੱਚਿਆਂ ਦੀ ਗੰਦਗੀ ਉਸ ਨੇ ਸਾਫ਼ ਕਰਨੀ, ਫਿਰ ਇਹਨਾਂ ਕੋਲ ਸ਼ਾਮ ਨੂੰ ਛਿੱਤਰ ਵੀ ਉਸ ਗਰੀਬ ਨੇ ਖਾਣੇ, ਤੇ ਜਨਾਬੇ ਲਈ 3 ਹਜ਼ਾਰ ਰੁਪਈਆ ਦੇਣ ਲੱਗਾ, ਬੜਾ ਮਸਲਾ ਪੈਦਾ ਰਿਹਾ। ਲੋਕੀ ਜੋ ਸ਼ਰੀਅਤ ਮੈਂ ਆ ਉਹ ਦੇਣਾ ਚਾਹੀਏ, ਸਾਰਾ ਕੰਮ ਤਾਂ ਸ਼ਰੀਅਤ ਦੇ ਮੁਤਾਬਕ ਹੀ ਹੋ ਰਿਹਾ। ਜਦੋਂ ਸੱਜਿਦਾ ਪਾਕ ਨੂੰ ਹੱਕ ਮਾਰ ਦੇਣ ਲੱਗੇ ਨਾ ਮੌਲਾ ਅਲੀ ਪਾਕ, ਹਜ਼ੂਰ ਨੇ ਫਰਮਾਇਆ ਦੱਸ ਸੱਜਿਦਾ ਤੇਰਾ ਕਿਤਨਾ ਹੱਕ ਮਾਰ ਹੋਣਾ ਚਾਹੀਦਾ? ਫਰਮਾਇਆ ਨਹੀਂ ਮੈਂ ਨਹੀਂ ਲੈਣਾ। ਫਰਮਾਇਆ ਨਹੀਂ ਫਿਰ ਵੀ ਦੱਸ। ਉਹਨਾਂ ਕਿਹਾ ਮੈਂ ਹੱਕ ਮਾਰ ਦੇ ਬਦਲੇ ਉਮਤ ਮੁਸਤਫਾ ਦੀ ਬਖਸ਼ਿਸ਼ ਕਰਵਾਉਣੀ ਹੈ। ਉਹਨਾਂ ਤਾਂ ਆਪਣਾ ਹੱਕ ਮਾਰ ਨਾ ਲਿਆ ਕਿਬਲਾ ਤੇਰੀ ਮੇਰੀ ਖਾਤਰ, ਉਹਨਾਂ ਤਾਂ ਹੱਕ ਮਾਰ ਦੇ ਅੰਦਰ ਉਮਤ ਮੁਸਤਫਾ ਨੂੰ ਰੱਖਿਆ, ਤੇ ਅਸੀਂ ਉਸ ਨਬੀ ਨੂੰ ਬੜੇ ਸੁੱਖ ਦੇ ਰਹੇ ਹਾਂ, ਉਸ ਨਬੀ ਦੀ ਔਲਾਦ ਨੂੰ ਬੜੇ ਸੁੱਖ ਦੇ ਰਹੇ ਹਾਂ, ਉਸ ਨਬੀ ਦੇ ਦੀਨ ਨੂੰ ਅਸੀਂ ਬੜਾ ਸੁੱਖ ਦੇ ਰਹੇ ਹਾਂ। ਅੱਲਾਹ ਤਾਲਾ ਮੈਨੂੰ ਔਰ ਤੈਨੂੰ ਸਭ ਨੂੰ ਅਮਲ ਦੀ ਤੋਫੀਕ ਦੇਵੇ, ਔਰ ਇਸ ਘਰਾਨੇ ਦੇ ਨਾਲ ਡੱਟ ਕੇ ਪਿਆਰ ਕਰੋ। ਪਾਣੀ ਜਿੰਨਾ ਵੀ ਗੰਦਾ ਹੋਵੇ ਨਾ, ਮੈਂ ਵੈਸੇ ਜਨਰਲ ਮਿਸਾਲ ਦੇ ਰਿਹਾ, ਜਿੰਨਾ ਵੀ ਗੰਦਾ ਹੋਵੇ ਨਾ, ਗੰਦਲਾ ਹੋਵੇ ਗੰਦਾ ਹੋਵੇ, ਉਹ ਅੱਗ ਬੁਝਾਉਣ ਦੇ ਕੰਮ ਆ ਜਾਂਦਾ। ਆਉਂਦਾ ਕਿ ਨਹੀਂ ਹੈਗਾ ਬੋਲੋ? ਦੱਸ ਛੱਪੜਾਂ ਦੇ ਪਾਣੀ ਨਾਲ ਅੱਗ ਨਹੀਂ ਬੁਝਦੀ? ਬੁਝਦੀ ਹੈ ਨਾ। ਇਸ ਵਾਸਤੇ ਸੱਯਦ ਜੀ ਹੋ ਜਿਹਾ ਵੀ ਹੋਵੇ ਨਾ, ਤੇ ਤੇਰੀ ਅੱਗ ਦਾ ਸਹਾਰਾ ਜ਼ਰੂਰ ਬਣ ਜਾਵੇਗਾ ਕਿਆਮਤ ਵਾਲੇ ਦਿਨ। ਉਹ ਹੋਵੇ ਸੱਯਦ, ਐਲੇ ਤਸ਼ੀਰ ਟੈਪ ਸੱਯਦ ਨਾ ਹੋਵੇ, ਜਿਹਦੇ ਦਿਲ ਸਦੀਕ ਅਕਬਰ ਦਾ ਪਿਆਰ ਹੋਵੇ, ਉਮਰ ਨੂੰ ਜਨਾਬ ਅਲੀ ਮੰਨਦਾ ਹੋਵੇ, ਉਸਮਾਨ ਨੂੰ ਮੰਨਦਾ ਹੋਵੇ, ਮੌਲਾ ਅਲੀ ਨੂੰ ਮੰਨਦਾ ਹੋਵੇ, ਉਹ ਸੱਯਦ ਇਨਸ਼ਾਅੱਲਾ ਜ਼ਰੂਰ ਕੱਲ੍ਹ ਕਿਆਮਤ ਵਾਲੇ ਦਿਨ ਅੱਲਾ ਨੂੰ ਕਹੇਗਾ ਮੈਂ ਤੇਰੇ ਨਬੀ ਦਾ ਖੂਨ ਆ ਗਿਆ ਗਾ, ਮੈਂ ਤੇਰੇ ਨਬੀ ਦਾ ਖੂਨ ਹੈ, ਇਹਨਾਂ ਦਾ ਹਯਾ ਕਰੋ। ਅੱਲਾ ਤਾਲਾ ਮੈਨੂੰ ਔਰ ਤੁਹਾਨੂੰ ਸਭ ਨੂੰ ਅਮਲ ਦੀ ਤੋਫੀਕ ਅਤਾ ਫਰਮਾਏ। ਵਾਖਿਰੁ ਦਾਵਾਨਾ ਅਲਹਮਦੁਲਿਲਾ।